ਮਾਂ ਬੋਲੀ ਪੰਜਾਬੀ ਤੇ ਜਸ ਪੰਜਾਬੀ ਨੂੰ ਪਿਆਰ ਕਰਨ ਵਾਲਿਓ ਮੰਜੂ ਵਾਲਿਆ ਤੁਹਾਡਾ ਨਿੱਘਾ ਸਵਾਗਤ ਕਰਦੀ ਹੈ ਟਾਕ ਟਾਈਮ ਦੇ ਵਿੱਚ ਤੇ ਤੁਹਾਡੀ ਚੜ੍ਹਦੀ ਕਲਾ ਦੀ ਅਰਦਾਸ ਦੇ ਨਾਲ ਅੱਜ ਦਾ ਇਹ ਸ਼ੋਅ ਅਸੀਂ ਸ਼ੁਰੂ ਕਰਦੇ ਹਾਂ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਐਡਵਰਟਾਈਜ਼ਮੈਂਟ ਕਰਨੀ ਹੈ ਜਾਂ ਕੋਈ ਵੀ ਆਪਣੇ ਆਪ ਨੂੰ ਅੱਗੇ ਲੈ ਕੇ ਆਉਣਾ ਚਾਹੁੰਦਾ, ਪ੍ਰਮੋਸ਼ਨ ਕਰਨੀ ਹੈ, ਜਸ ਪੰਜਾਬੀ ਨੂੰ ਯਾਦ ਰੱਖਿਓ, ਤੁਹਾਡਾ ਆਪਣਾ ਚੈਨਲ ਜਸ ਪੰਜਾਬੀ। ਟਾਕ ਟਾਈਮ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਬਹੁਤ ਅੱਛਾ ਹੁੰਗਾਰਾ ਦਿੱਤਾ, ਜਿਸ ਤਰ੍ਹਾਂ ਤੁਸੀਂ ਸਾਰੇ ਸ਼ੋਆਂ ਨੂੰ ਦਿੱਤਾ, ਅੱਜ ਤੁਹਾਡੀ ਮੁਲਾਕਾਤ ਇੱਕ ਐਸੀ ਸ਼ਖਸੀਅਤ ਨਾਲ ਕਰਾਵਾਂਗੇ। ਉਸ ਤੋਂ ਪਹਿਲਾਂ ਮੈਂ ਕੁਛ ਗੱਲ ਕਰਨਾ ਚਾਹਾਂਗੀ। ਅੱਜ ਮਹਾਸ਼ਿਵਰਾਤਰੀ ਹੈਗੀ ਹੈ ਅਤੇ ਮਹਾਸ਼ਿਵਰਾਤਰੀ ਦੇ ਉੱਤੇ ਤੁਹਾਨੂੰ ਸਾਰਿਆਂ ਨੂੰ ਮਹਾਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ। ਕਹਿੰਦੇ ਨੇ ਸੇਵਾ ਕਰਨੀ ਹੈ ਅਤੇ ਘੜੀ ਨਾ ਦੇਖੋ, ਸੇਵਾ ਕਰਨੀ ਹੈ ਅਤੇ ਘੜੀ ਨਾ ਦੇਖੋ, ਅਤੇ ਪ੍ਰਸ਼ਾਦ ਲੈਣਾ ਹੈ ਅਤੇ ਸਵਾਦ ਨਾ ਵੇਖੋ, ਪ੍ਰਸ਼ਾਦ ਲੈਣਾ ਹੈ ਅਤੇ ਸਵਾਦ ਨਾ ਵੇਖੋ, ਕੀਰਤਨ ਸੁਣਨਾ ਹੈ ਅਤੇ ਥਾਂ ਨਾ ਦੇਖੋ, ਕੀਰਤਨ ਸੁਣਨਾ ਹੈ ਅਤੇ ਥਾਂ ਨਾ ਦੇਖੋ, ਅਤੇ ਬੇਨਤੀ ਕਰਨੀ ਹੈ ਅਤੇ ਸਵਾਰਥ ਨਾ ਦੇਖੋ। ਜੇ ਬੇਨਤੀ ਕਰਨੀ ਹੈ ਸਵਾਰਥ ਨਾ ਦੇਖੋ, ਅਤੇ ਰਹਿਮਤ ਦੇਖਣੀ ਹੈ ਅਤੇ ਸਵਾਰਥ ਨਾ ਦੇਖੋ, ਰਹਿਮਤ ਕਰਨੀ ਹੈ ਅਤੇ ਸਵਾਰਥ ਨਾ ਦੇਖੋ। ਇੱਕ ਐਸੇ ਹੀ ਫਰਿਸ਼ਤੇ ਦੇ ਨਾਲ ਤੁਹਾਨੂੰ ਅੱਜ ਰੂਬਰੂ ਕਰਾਉਣ ਜਾ ਰਹੇ ਹਾਂ ਜੋ ਕਿ ਸਾਡੇ ਹੀ ਵਸਦੇ ਪੰਜਾਬ ਦੇ ਬਾਸ਼ਿੰਦੇ ਨੇ ਅਤੇ ਅੱਜ ਕੱਲ੍ਹ ਸ਼ਿਕਾਗੋ ਦੇ ਵਿੱਚ ਰਹਿ ਰਹੇ ਨੇ। ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰਾ ਰਹੇ ਹਾਂ ਜੋ ਕਿ ਉਹਨਾਂ ਨੇ ਇੱਕ ਬੇੜਾ ਸ਼ੁਰੂ ਚੁੱਕਿਆ। ਉਹਨਾਂ ਦੀ ਇੱਕ ਫਾਊਂਡੇਸ਼ਨ ਹੈਗੀ ਹੈ, ਫਰੈਂਡਸ ਆਫ ਪੰਜਾਬ ਫਾਊਂਡੇਸ਼ਨ, ਫਰੈਂਡਸ ਆਫ ਪੰਜਾਬ ਫਾਊਂਡੇਸ਼ਨ। ਕਹਿੰਦੇ ਨੇ ਕਿ ਜਿਹੜਾ ਬੰਦਾ ਆਪਣੀ ਮਿੱਟੀ ਨੂੰ ਭੁੱਲ ਜਾਏ, ਜਿਹੜਾ ਆਪਣਾ ਪਿਛੋਕੜ ਭੁੱਲ ਜਾਏ, ਉਹ ਅੱਗੇ ਕਿਵੇਂ ਵਧੇਗਾ। ਅਤੇ ਅੱਜ ਇਹਨਾਂ ਦੀ ਇਸ ਫਾਊਂਡੇਸ਼ਨ ਦੇ ਨਾਲ ਇਹਨਾਂ ਨੇ ਆਪਣਾ ਪਿੱਛਾ ਨਹੀਂ ਭੁੱਲਿਆ ਅਤੇ ਆਓ ਇਹਨਾਂ ਦੇ ਨਾਲ ਗੱਲ ਕਰਦੇ ਹਾਂ। ਤੁਹਾਡਾ ਨਿੱਘਾ ਸਵਾਗਤ ਕਰਦੇ ਹਾਂ, ਸਤਿ ਸ਼੍ਰੀ ਅਕਾਲ ਭੁਪਿੰਦਰ ਸਿੰਘ ਹੁੰਦਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਜਸ ਪੰਜਾਬੀ ਦੇ ਵਿੱਚ। ਪਹਿਲੇ ਤੇ ਮੰਜੂ ਜੀ ਬਹੁਤ ਥੈਂਕ ਯੂ ਤੁਹਾਡਾ, ਔਰ ਬਹੁਤ ਤੁਸੀਂ ਸੋਹਣੇ ਅੱਖਰਾਂ ਨਾਲ ਆਪਣੀ ਜਿਹੜੀ ਓਪਨਿੰਗ ਇੰਟਰੋਡਕਸ਼ਨ ਥੋੜੀ ਜਿਹੀ ਪ੍ਰੋਗਰਾਮ ਦੀ ਦਿੱਤੀ ਹੈ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ ਸਰੋਤਿਆਂ ਦਾ ਜੀ। ਸਿੰਘ ਸਾਹਿਬ, ਪਹਿਲਾਂ ਤਾਂ ਤੁਸੀਂ ਸਾਨੂੰ ਇਹ ਦੱਸੋ ਕਿ ਤੁਸੀਂ ਪੰਜਾਬ ਤੋਂ ਕਿੱਥੋਂ ਦੇ ਰਹਿਣ ਵਾਲੇ ਹੈਗੇ ਹੋ, ਆਪਣੇ ਬਾਰੇ ਸਾਡੇ ਦਰਸ਼ਕਾਂ ਨੂੰ ਕੁਝ ਦੱਸੋ। ਜ਼ਰੂਰ ਜੀ, ਮੈਂ ਜੀ ਇੱਕ ਛੋਟਾ ਜਿਹਾ ਪਿੰਡ ਜਲੰਧਰ ਡਿਸਟ੍ਰਿਕਟ 'ਚ ਕੋਟਲੀ ਅਰਾਈਆਂ ਆਦਮਪੁਰ ਦੇ ਤੋਂ 4-5 ਕਿਲੋਮੀਟਰ ਦੂਰ ਹੈ, ਉਹ ਮੇਰਾ ਪਿੰਡ ਹੈ। ਉੱਥੇ ਜੰਮੇ, ਉੱਥੇ ਖੇਡੇ, ਉੱਥੇ ਪੜ੍ਹਾਈ ਕੀਤੀ, ਅਤੇ ਫਿਰ ਉਸ ਤੋਂ ਬਾਅਦ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਦੇ ਵਿੱਚ ਇੰਜੀਨੀਅਰਿੰਗ ਕੀਤੀ, ਅਤੇ 1971 ਇੰਜੀਨੀਅਰਿੰਗ ਕਰਨ ਤੋਂ ਬਾਅਦ ਦੇ ਵਿੱਚ ਫਿਰ ਮੈਂ ਸ਼ਿਕਾਗੋ ਆ ਗਿਆ, ਅਤੇ ਉਦੋਂ ਦਾ ਮੈਂ ਸ਼ਿਕਾਗੋ ਹੀ ਰਹਿ ਰਿਹਾ। ਅਤੇ ਬਾਕੀ ਮੇਰੇ ਬ੍ਰਦਰ, ਮੇਰੀ ਫੈਮਿਲੀ ਸਾਰੇ ਹੁਣ ਇੱਥੇ ਨੇ USA। ਫਾਦਰ ਮਦਰ ਕਈ ਦੇਰ ਕਈ ਸਾਲ ਪਹਿਲਾਂ ਪੂਰੇ ਹੋ ਚੁੱਕੇ ਨੇ, ਪਰ ਪਿੰਡ ਜਿਹੜਾ ਆ ਜਿਵੇਂ ਤੁਸੀਂ ਕਿਹਾ, ਨਾ ਤਾਂ ਉਹ ਭੁੱਲ ਸਕਦਾ, ਕਿਸੇ ਨੂੰ ਨਹੀਂ ਭੁੱਲ ਸਕਦਾ। ਅਤੇ ਉਹ ਯਾਦ ਹੀ ਨਹੀਂ ਇਕੱਲਾ ਆਉਂਦਾ, ਮੈਂ ਤਾਂ 3-4 ਵਾਰ ਸਾਲ ਦੇ ਵਿੱਚ ਪਿੰਡ ਜਾਂਦਾ ਵੀ ਹਾਂ, ਔਰ ਜਿਵੇਂ ਆਪਣਾ ਪ੍ਰੋਗਰਾਮ ਅੱਗੇ ਵਧੇਗਾ ਉੱਥੋਂ ਪਤਾ ਲੱਗੇਗਾ ਸਰੋਤਿਆਂ ਨੂੰ ਵੀ ਵੱਡਾ ਰੀਜ਼ਨ ਕੀ ਆ ਜਿਹੜਾ ਪਿੰਡ ਜਾ ਕੇ ਕੀ ਕਰਦੇ ਹਾਂ ਜੀ। ਬਹੁਤ ਅਤੇ ਸਿੰਘ ਸਾਹਿਬ, ਤੁਸੀਂ ਸਾਨੂੰ ਪਹਿਲਾਂ ਇਹ ਦੱਸੋ ਕਿ ਆਪਣੀ ਮਾਤ ਭੂਮੀ ਨੂੰ ਛੱਡ ਕੇ ਤੁਸੀਂ ਬਹੁਤ ਹੀ ਅਰਲੀ ਉਮਰ 'ਚ ਇੱਥੇ ਆ ਗਏ, ਅਤੇ ਕਿੱਦਾਂ ਦਾ ਰਿਹਾ ਤੁਹਾਡਾ ਪਿੰਡ ਤੋਂ ਚੱਲ ਕੇ USA ਦਾ ਸਫ਼ਰ, ਕਿੱਦਾਂ ਰਿਹਾ ਅਤੇ ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ? ਹਾਂਜੀ, ਜਦੋਂ 71 'ਚ ਮੈਂ ਇੱਥੇ ਆਇਆ ਜੀ, ਪਹਿਲੀ ਤਾਂ ਬੜੀ ਇੰਟਰਸਟਿੰਗ ਚੀਜ਼ ਸਰੋਤਿਆਂ ਨੂੰ ਵੀ ਹੋਏਗੀ ਵੀ ਮੈਨੂੰ ਕੋਈ ਸ਼ਿਕਾਗੋ ਜਾਣਦਾ ਨਹੀਂ ਸੀ। ਜੀ ਸਿਰਫ ਇੱਕ ਮੇਰੇ ਸਾਡਾ ਕਜ਼ਨ, ਉਹਦੀ ਮਦਰ ਕਹਿੰਦੀ ਵੀ ਉਹ ਸ਼ਿਕਾਗੋ ਰਹਿੰਦਾ, ਉੱਥੇ ਪੜ੍ਹਦਾ ਸੀ 2-3 ਸਾਲ ਪਹਿਲੇ, ਵੀ ਰੀਸੈਂਟਲੀ ਤਾਂ ਕੋਈ ਚਿੱਠੀ ਆਈ ਨਹੀਂ, ਉਹਨਾਂ ਦੇ ਨਾਲ ਤਾਂ ਫੋਨ ਹੁੰਦਾ ਹੀ ਨਹੀਂ ਸੀ, ਚਿੱਠੀਆਂ ਦੇ ਥਰੂ ਜ਼ਿਆਦਾ ਹੁੰਦਾ ਸੀ, ਫੋਨ 'ਤੇ ਕਈ ਵਾਰੀ 4-4 ਦਿਨ ਲੱਗ ਜਾਂਦਾ ਸੀ ਇੰਡੀਆ ਨੂੰ ਕਾਲ ਕਰਨ ਨੂੰ। ਅਤੇ ਚਲੋ ਮੈਂ ਇੱਥੇ ਆਇਆ ਨਾਟ ਨੋਇੰਗ ਵੀ ਉਹ ਅਜੇ ਮੇਰਾ ਕਜ਼ਨ ਜਿਹੜਾ ਡਿਸਟੈਂਟ ਕਜ਼ਨ ਵੀ ਇੱਥੇ ਰਹਿ ਵੀ ਰਿਹਾ ਕਿ ਨਹੀਂ ਰਹਿ ਰਿਹਾ, ਜਿਹੜਾ ਐਡਰੈਸ ਹੈ ਉੱਥੇ ਹੈ ਕਿ ਨਹੀਂ ਹੈ। ਸੋ ਏਅਰਪੋਰਟ ਤੋਂ ਉੱਤਰ ਕੇ, ਉਹਨਾਂ ਦਿਨਾਂ 'ਚ $7 ਸਿਰਫ ਐਕਸਚੇਂਜ ਮਿਲਦੀ ਹੁੰਦੀ ਸੀ ਦਿੱਲੀ ਏਅਰਪੋਰਟ ਤੋਂ, ਸਿਰਫ $7 ਕੈਸ਼ ਸੀ ਕੋਲ, ਅਤੇ ਟੈਕਸੀ ਵਾਲਾ ਕਹਿੰਦਾ ਜੀ ਇੱਥੇ ਜਾਣਾ ਉੱਥੇ ਤਾਂ $10 ਲੱਗਣੇ ਆ, ਮੈਂ ਕਿਹਾ ਵੀ ਮੇਰੇ ਕੋਲ ਤਾਂ 7 ਹੀ ਹੈ।
ਤੇ ਇੰਗਲਿਸ਼ ਦੀ ਵੀ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ, ਭਾਵੇਂ ਪੜ੍ਹੇ ਇੰਜੀਨੀਅਰਿੰਗ ਕਾਲਜ ਦੇ ਸੀ ਅਤੇ ਪਰ ਬੋਲੀ ਔਖੀ ਸੀ ਉਹਨਾਂ ਨੂੰ ਸਾਡੀ ਸਮਝਣੀ ਉਦੋਂ। ਤੇ ਜੀ ਚਲੋ ਉਹ ਟੈਕਸੀ ਵਾਲਾ ਥੋੜ੍ਹਾ ਜਿਹਾ ਕਾਇੰਡ ਸੀ, ਉਹ ਮੈਨੂੰ ਲੈ ਗਿਆ ਉਹਨੇ ਪੈਸਿਆਂ ਜਾ ਕੇ। ਮੈਂ ਆਪਣਾ ਟੈਚੀ ਕੇਸ ਤੇ ਸਮਾਨ ਉਹ ਸੈਕਿੰਡ ਫਲੋਰ ਦੇ ਅਪਾਰਟਮੈਂਟ ਦੇ ਮੂਹਰੇ ਰੱਖ ਲਿਆ, ਅੰਦਰ ਕੋਈ ਨਹੀਂ ਸੀ। ਮੈਂ ਕਿਹਾ ਸ਼ਾਇਦ ਕੰਮ ਤੋਂ ਗਏ ਹੋਣਗੇ, ਆ ਜਾਣਗੇ। ਸੋ ਮੈਂ ਲੱਕੀ ਸੀ ਕਿ ਸ਼ਾਮ ਨੂੰ ਕੋਈ 6-7 ਵਜੇ ਵਾਕਿਆ ਉਹ ਕੰਮ ਤੋਂ ਆਇਆ, ਉਹ ਮੇਰੇ ਮੂੰਹ ਵੱਲ ਦੇਖੇ ਵੀ ਤੂੰ ਕਿੱਦਾਂ ਇੱਥੇ ਬੈਠਾ। ਸੋ ਜੀ ਇਸ ਤਰ੍ਹਾਂ ਸ਼ਿਕਾਗੋ ਦੇ ਵਿੱਚ ਜਿਹੜੀ ਆ ਉਹ ਲਾਈਫ ਸ਼ੁਰੂ ਹੋਈ ਆ। ਫਿਰ ਨੈਚੁਰਲੀ ਉਦੋਂ ਬਾਅਦ ਦੇ ਵਿੱਚ ਤੇ ਕਈ ਹੋਰ ਪੰਜਾਬ ਦੇ ਮਿਲ ਗਏ ਜਿਹੜੇ ਸੱਜਣ, ਕੋਈ ਕਲਾਸ ਫੈਲੋ ਵੀ ਹੋਰ ਮਿਲ ਗਏ। ਫਿਰ ਉਸ ਤੋਂ ਬਾਅਦ ਦੇ ਵਿੱਚ ਮੈਂ ਇੰਜੀਨੀਅਰਿੰਗ ਦੀ ਜਾਬ ਤਾਂ ਨਹੀਂ ਕੀਤੀ ਕਦੇ ਵੀ ਲਾਈਫ ਦੇ ਵਿੱਚ। ਫਿਰ ਮੈਂ ਫਾਈਨੈਂਸ਼ੀਅਲ ਐਡਵਾਈਜ਼ਰ ਦੇ ਤੌਰ ਦੇ ਉੱਤੇ ਕੰਮ ਕੀਤਾ ਬਹੁਤ ਦੇਰ, ਅਤੇ ਹੁਣ 20 ਸਾਲ ਤੋਂ ਸਾਡਾ ਆਪਣਾ ਫੈਮਿਲੀ ਬਿਜ਼ਨਸ ਹੈ। ਅਸੀਂ ਉਹ ਫੈਮਿਲੀ ਦੇ ਬਿਜ਼ਨਸ ਦੇ ਵਿੱਚ ਮੈਂ ਅਜੇ ਵੀ ਓਵਰਸੀ ਕਰਦਾ, ਐਡਵਾਈਸ ਦਿੰਦਾ ਆਪਣੇ ਬੱਚੇ ਜਾਂ ਜਿਹੜੇ ਹੋਰ ਇੰਪਲੋਈਜ਼ ਨੇ ਜਿਹੜੇ ਰਨ ਕਰ ਰਹੇ ਨੇ। ਅਤੇ ਸ਼ਿਕਾਗੋ ਆਪਣੀ ਹੁਣ ਕਮਿਊਨਿਟੀ ਸਾਰੀ ਆਪਣੀ ਆ, ਆਪਾਂ ਉਹਨਾਂ ਦੇ ਉਹ ਸਾਡੇ ਨੇ। ਅਤੇ ਇਸ ਤਰ੍ਹਾਂ ਪਰਿਵਾਰ ਵੀ ਆ, 3 ਮੇਰੇ ਲੜਕੇ ਨੇ ਅਤੇ ਤਿੰਨੇ ਹੀ ਉਹ ਜਿਹੜੇ ਆ ਬਿਜ਼ਨਸ ਦੇ ਵਿੱਚ ਇਨਵੋਲਵ ਨੇ। ਅਤੇ ਸਾਡੇ ਜਿਵੇਂ ਦੱਸਿਆ ਹੋਰ ਫੈਮਿਲੀ ਦੇ ਮੈਂਬਰ ਵੀ ਇਨਵੋਲਵ ਨੇ। ਜੀ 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 ਤੇ ਸਿੰਘ ਸਾਹਿਬ, ਤੁਸੀਂ ਪੰਜਾਬ ਦੀ ਮਿੱਟੀ ਨਾਲ ਹੱਲੇ ਵੀ ਜੁੜੇ ਹੋ, ਜਿਵੇਂ ਤੁਸੀਂ ਕਿਹਾ ਕਿ ਬਈ ਤੁਸੀਂ ਸਾਲ 'ਚ 3 ਵਾਰੀ ਆਪਣੇ ਪਿੰਡ ਨੂੰ ਜਾਂਦੇ ਹੋ। ਬਹੁਤ ਵਿਰਲਾ ਇਨਸਾਨ ਹੁੰਦਾ ਜਿਹੜਾ ਕਿ ਆਪਣੇ ਪਿੰਡ ਨੂੰ 3-4 ਵਾਰੀ ਜਾਂਦਾ ਹੈਗਾ ਸਾਲ ਦੇ ਵਿੱਚ, ਕਿਉਂਕਿ ਇਹ ਯੁੱਗ ਜਿਹੜਾ ਮਸ਼ੀਨੀ ਯੁੱਗ ਹੈਗਾ ਔਰ ਬੜਾ ਫਾਸਟ ਜਾਂਦਾ ਹੈਗਾ, ਬਹੁਤ ਤੇਜ਼ ਚੱਲਦਾ ਹੈਗਾ। ਅਤੇ ਤੁਸੀਂ ਇਹ ਦੱਸੋ ਸਾਡੇ ਦਰਸ਼ਕਾਂ ਨੂੰ ਕਿ ਤੁਸੀਂ ਇਹ ਜਿਹੜੀ ਫਾਊਂਡੇਸ਼ਨ ਸ਼ੁਰੂ ਕੀਤੀ ਫਰੈਂਡਸ ਆਫ ਪੰਜਾਬ ਫਾਊਂਡੇਸ਼ਨ, ਬਈ ਇਹਦੇ ਪਿੱਛੇ ਤੁਹਾਡਾ ਕੀ ਮਤਲਬ ਸੀਗਾ ਅਤੇ ਕਿਸ ਤਰ੍ਹਾਂ ਤੁਸੀਂ ਇਸ ਨੂੰ ਅੱਗੇ ਲੈ ਕੇ ਜਾ ਰਹੇ ਹੋ, ਅਤੇ ਇਹਦੇ ਮਕਸਦ ਦੇ ਬਾਰੇ ਜ਼ਰੂਰ ਦੱਸੋ ਸਾਡੇ ਦਰਸ਼ਕਾਂ ਨੂੰ। ਬਿਲਕੁਲ ਜੀ, ਜਿਵੇਂ ਮੈਂ ਕਿਹਾ ਵੀ 71 'ਚ ਮੈਂ ਆਇਆ, ਉਦੋਂ ਉਸ ਟਾਈਮ ਪੇਰੈਂਟਸ ਨੂੰ ਮਿਲਣ ਜ਼ਰੂਰ ਜਾਈਦਾ ਸੀ 2 ਸਾਲ ਜਾਂ 3 ਸਾਲ ਬਾਅਦ। ਜਦੋਂ ਜਾਣਾ, ਜਿਵੇਂ ਬਾਕੀ ਵੀ NRI ਜਿਹੜੇ ਆਉਂਦੇ ਨੇ, ਜਦੋਂ ਟਾਈਮ ਮਿਲਦਾ ਜਾਂ ਜਦੋਂ ਛੁੱਟੀ ਹੁੰਦੀ ਆ ਜਾਂ ਆਪਣਾ ਉਹਨਾਂ ਨੂੰ ਟਾਈਮ ਜਿਹੜਾ ਅਲਾਓ ਕਰੇ ਉਹ ਜਾਂਦੇ ਆਪੋ ਆਪਣੇ ਪਿੰਡ ਨੂੰ, ਉਸੇ ਤਰ੍ਹਾਂ ਮੈਂ ਜਾਂਦਾ ਸੀ। ਅਤੇ ਇੱਕ ਚੀਜ਼ ਬੜੀ ਕਾਮਨ ਸੀ, ਜਿਹੜੇ NRI ਹੁਣ ਵੀ ਜਾਂਦੇ ਨੇ, ਪਹਿਲਾਂ ਵੀ ਮੇਰੇ ਵਰਗੇ ਵੀ, ਜਦੋਂ ਜਾਣਾ ਹੁੰਦਾ, ਜਦੋਂ ਜਾਂਦੇ ਪਿੰਡ, ਉਦੋਂ ਪਿੰਡ ਦੇ ਵਿੱਚ ਕੋਈ ਨਾ ਕੋਈ ਲੋੜਵੰਦ ਆ ਕੇ ਸਾਨੂੰ ਕਹਿੰਦਾ ਜੀ ਸਾਡੀ ਬੱਚੀ ਦੀ ਪੜ੍ਹਾਈ ਨਹੀਂ ਚੱਲ ਰਹੀ, ਅਫੋਰਡ ਨਹੀਂ ਕਰ ਸਕਦੇ, ਸਿਹਤ ਮਾੜੀ ਆ, ਬਿਮਾਰੀ ਆ, ਪੈਸੇ ਚਾਹੀਦੇ ਇਲਾਜ ਲਈ ਜਾਂ ਲੜਕੀ ਦਾ ਵਿਆਹ ਕਰਨਾ। ਚਲੋ ਆਪਾਂ ਸਾਰੇ NRI ਕੋਈ ਨਾ ਕੋਈ ਜਿੰਨੀ ਪੁੱਗਦੀ ਉਹ ਹਿੰਮਤ ਹੁੰਦੀ ਆ, ਆਪਾਂ ਉਹਨਾਂ ਦੀ ਹੈਲਪ ਕਰਦੇ ਰਹੇ। ਸੋ ਇਸੇ ਤਰ੍ਹਾਂ ਮੈਂ ਵੀ 71 ਤੋਂ ਲੈ ਕੇ ਬੜੇ ਸਾਲ ਜਾਣਾ ਅਤੇ ਹੈਲਪ ਕਰ ਲੈਣੀ। ਕੋਈ 6 ਸਾਲ ਪਹਿਲੇ ਅਸੀਂ ਸ਼ਿਕਾਗੋ ਯਾਰ ਦੋਸਤ ਬੈਠੇ ਸੀ, ਇੱਦਾਂ ਹੀ ਗੱਲਾਂ ਬਾਤਾਂ ਕਰ ਰਹੇ ਸੀ, ਪੰਜਾਬ ਦੀਆਂ, ਆਪਣੀ ਧਰਤੀ ਦੀਆਂ, ਆਪਣੇ ਲੋਕਾਂ ਦੀਆਂ, ਆਪਣੇ ਲੋਕਾਂ ਦੀਆਂ ਲੋੜਾਂ ਦੀਆਂ। ਅਤੇ ਉਦੋਂ ਇਹ ਗੱਲ ਹੈ ਵੀ ਭਾਈ ਆਪਾਂ ਜਦੋਂ ਜਾਂਦੇ ਹਾਂ ਉਦੋਂ ਤੋਂ ਚਲੋ ਲੋੜਵੰਦ ਨੂੰ ਜੇ ਥੋੜ੍ਹੇ ਪੈਸੇ ਦੇ ਦਿੱਤੇ ਤਾਂ ਉਹਦਾ ਬਾਅਦ ਦੇ ਵਿੱਚ ਕੀ ਉਹਦੀ ਜ਼ਰੂਰਤ ਕਿੱਥੋਂ ਪੂਰੀ ਹੁੰਦੀ ਆ ਜੇ ਤੁਸੀਂ 1-2 ਮਹੀਨੇ ਦੀ 2 ਮਹੀਨੇ ਦੀ ਪੂਰੀ ਕਰਦੇ। ਸੈਕਿੰਡ ਇਹ ਵੀ ਆਉਂਦਾ ਸੀ ਵੀ ਵਾਕਿਆ ਹੀ ਉਹ ਲੋੜਵੰਦ ਹੈ ਜਿਹੜੇ ਆ ਕੇ ਸਾਡੇ ਘਰ ਆ ਜਾਂਦੇ ਆ ਅਤੇ ਆ ਕੇ ਕਹਿੰਦੇ ਜੀ ਸਾਨੂੰ ਆਹ ਲੋੜ ਹੈ। ਸੋ 2 ਚੀਜ਼ਾਂ ਤੋਂ ਫਿਰ ਇਹ ਹੋਇਆ, ਮੈਨੂੰ ਕਹਿਣ ਲੱਗੇ ਜੀ ਤੁਸੀਂ ਥੋੜ੍ਹੇ ਔਰਗਨਾਈਜੇਸ਼ਨ ਨੂੰ ਜ਼ਿਆਦਾ ਜਾਣਦੇ ਹੋ, ਕਿਵੇਂ ਬਣਨੀ ਵੀ ਤੁਸੀਂ ਕੁਛ ਇਹੋ ਜਿਹਾ ਬਣਾਓ। ਉਹ ਉੱਥੋਂ ਅਸੀਂ ਫਰੈਂਡਸ ਆਫ ਪੰਜਾਬ ਫਾਊਂਡੇਸ਼ਨ ਇਹ ਬਣਾਈ ਇਸ ਮੋਟਿਵ ਨਾਲ ਵੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਸੁਨੇਹਾ ਹਿਊਮੈਨਿਟੀ ਨੂੰ ਸਰਵ ਕਰਨ ਲਈ, ਜਿਵੇਂ ਸਾਡੇ ਲੋਗੋ ਤੋਂ ਵੀ ਤੁਸੀਂ ਦੇਖ ਰਹੇ ਹੋ, ਇਹ ਸਾਰੀ ਡੈਡੀਕੇਟਡ ਹੀ ਗੁਰੂ ਨਾਨਕ ਦੇਵ ਜੀ ਦੀ ਟੀਚਿੰਗ ਨੂੰ ਆ। ਬਈ ਬਾਈ ਐਕਸ਼ਨਸ ਸੁਸਾਇਟੀ ਆਪਣੀ ਹਿਊਮੈਨਿਟੀ ਨੂੰ ਸਰਵ ਕਰਨਾ ਬਾਈ ਐਕਸ਼ਨਸ। ਉੱਥੋਂ ਫਿਰ ਇਹ ਆਇਆ ਵੀ ਇਹੋ ਜਿਹਾ ਪਲਾਨ ਬਣਾਉਣਾ ਜਿਹਦੇ 'ਚ ਜੇ ਪਹਿਲੀ ਗੱਲ ਤਾਂ ਵਾਕਿਆ ਲੋੜਵੰਦ ਫੈਮਿਲੀਆਂ ਪਿੰਡਾਂ ਦੀਆਂ ਨੂੰ ਆਈਡੈਂਟੀਫਾਈ ਕਰਨਾ ਬਹੁਤ ਜ਼ਰੂਰੀ ਹੈ ਜਿਹੜੇ ਅਸਲੀ ਲੋੜਵੰਦ ਨੇ। ਫਿਰ ਉਹਨਾਂ ਨੂੰ ਮੰਥਲੀ ਸਪੋਰਟ ਕਰਨਾ ਤਾਂ ਕਿ ਉਹ ਆਪਣਾ ਸੁੱਖ ਦਾ ਸਾਹ ਲੈ ਸਕਣ ਥੋੜ੍ਹਾ ਜਿਹਾ, ਜਿਹੜੇ ਬਹੁਤ ਮੁਸ਼ਕਲ 'ਚ ਹੈ। ਅਤੇ ਨਾਲ ਫਿਰ ਇਹ ਵੀ ਲਾਇਆ ਵੀ ਭਾਈ ਸੁੱਖ ਦਾ ਸਾਹ ਅਤੇ ਉਹਨਾਂ ਨੂੰ ਡੇ ਟੂ ਡੇ ਚਲੋ ਸਪੋਰਟ ਨਾਲ ਉਹਨਾਂ ਨੂੰ ਪੈਰਾਂ 'ਤੇ ਕਿਵੇਂ ਖੜ੍ਹੇ ਕਰਨਾ। ਉੱਥੋਂ ਫਿਰ ਇਹ ਆਇਆ ਵੀ ਅਸੀਂ ਉਹ ਐਲੀਮੈਂਟ ਜ਼ਰੂਰ ਰੱਖਣਾ ਆਪਣੇ ਮਿਸ਼ਨ ਦੇ ਵਿੱਚ ਜਿਹੜਾ ਉਹਨਾਂ ਫੈਮਿਲੀਆਂ ਜਿੰਨੀਆਂ ਕੁ ਨੂੰ ਵੀ
ਇੰਨਾ ਕੁ ਤੁਸੀਂ ਉਹਨਾਂ ਦੀ ਹੈਲਪ ਕਰ ਲਓ ਉਹਨਾਂ ਦੇ ਬੱਚਿਆਂ ਦੀ ਐਜੂਕੇਸ਼ਨ ਜਾਂ ਸਕਿੱਲ ਦੇ ਵਿੱਚ ਤਾਂ ਕਿ ਉਹ ਆਪਣੇ ਪੈਰਾਂ 'ਤੇ ਖੜਨਾ ਸ਼ੁਰੂ ਕਰ ਦੇਣ ਜੀ। ਸੋ ਇਸ ਤਰ੍ਹਾਂ ਸ਼ਿਕਾਗੋ ਬੈਠਿਆਂ ਤੋਂ 6 ਸਾਲ ਪਹਿਲਾਂ ਜਦੋਂ ਸ਼ੁਰੂ ਹੋਈ, ਫਿਰ ਮੈਂ ਆਪਣੇ ਪਿੰਡ ਨੂੰ ਨੈਚੁਰਲੀ ਲਿਆ ਪਹਿਲਾਂ ਵੀ ਇੱਕ ਟੈਸਟ ਇਹਦਾ ਰਨ ਕਰਨਾ 1.5 ਸਾਲ। ਉਹ 2015 ਦੇ ਵਿੱਚ ਮਾਰਚ ਦੇ ਵਿੱਚ ਆਪਣੇ ਪਿੰਡ ਤੋਂ ਸ਼ੁਰੂ ਕੀਤਾ। ਕੀ ਸ਼ੁਰੂ ਕੀਤਾ ਵੀ ਨੈਚੁਰਲੀ ਕਿ ਪਹਿਲੇ ਤਾਂ ਕ੍ਰਾਈਟੀਰੀਆ ਜ਼ਰੂਰ ਚਾਹੀਦਾ ਵੀ ਕ੍ਰਾਈਟੀਰੀਆ ਕਿਹੜੀਆਂ ਫੈਮਲੀਆਂ ਉਸ ਕ੍ਰਾਈਟੀਰੀਆ ਨੂੰ ਦੇ ਥੱਲੇ ਆਉਣਗੀਆਂ, ਉਹਨਾਂ ਦੀ ਹੈਲਪ ਕਰਨੀ। ਉਹ ਕ੍ਰਾਈਟੀਰੀਆ ਅਸੀਂ ਜੀ ਮੰਜੂ ਜੀ ਇਹ ਰੱਖਿਆ ਵੀ ਜਿਹੜੀਆਂ ਲੈਂਡਲੈਸ ਫੈਮਲੀਆਂ ਜਾਂ 2-1 ਤੋਂ ਘੱਟ ਵਾਲੀਆਂ ਫੈਮਲੀਆਂ, ਤੇ ਥਰਡ ਉਹਦਾ ਇਹ ਰੱਖਿਆ ਵੀ ਉਹਨਾਂ ਦੀ ਆਮਦਨ ਬਾਹਰੋਂ ਕਿਤੋਂ ਨਾ ਆਉਂਦੀ ਹੋਵੇ। ਇਹ ਨਹੀਂ ਵੀ ਕਿਸੇ ਦੀ ਪੈਨਸ਼ਨ ਲੱਗੀ ਹੋਈ ਆ ਜਾਂ ਕਿਸੇ ਦਾ ਮੁੰਡਾ ਬਾਹਰ ਗਿਆ ਹੋਇਆ ਜਾਂ ਦੁਕਾਨ ਹੈ। 100% ਉਹਨਾਂ ਦੀ ਜਿਹੜੀ ਰੁਜ਼ਗਾਰ, ਬੱਚੇ ਪੜ੍ਹਾਉਣੇ, ਆਪਣਾ ਟੱਬਰ ਪਾਲਣਾ, ਉਹ ਖੇਤਾਂ ਦੀ ਮਜ਼ਦੂਰੀ ਦੇ ਹੱਥ ਦੀ ਕਮਾਈ ਦੇ ਵਿੱਚੋਂ ਹੀ ਚੱਲਦਾ ਉਹਨਾਂ ਦਾ। ਸੋ ਉਹ ਕ੍ਰਾਈਟੀਰੀਆ ਸਾਡਾ ਬਣ ਗਿਆ। ਫਿਰ ਇਹ ਆਇਆ ਵੀ ਉਹਨਾਂ ਨੂੰ ਆਇਡੈਂਟੀਫਾਈ ਕਿਵੇਂ ਕਰਨਾ ਵੀ ਉਹ ਕਿਹੜੀਆਂ ਫੈਮਲੀਆਂ, ਆਪਾਂ ਦੇ ਬਾਹਰ ਬੈਠੇ ਆਪਾਂ ਨੂੰ ਇੰਨਾ ਅੱਜ ਕੱਲ੍ਹ ਨੌਲੇਜ ਨਹੀਂ ਹੁੰਦਾ। ਪਹਿਲੇ ਦਿਨ ਤੋਂ ਥਿਊਰੈਟੀਕਲ ਕ੍ਰਾਈਟੀਰੀਆ 'ਚ ਫਿਰ ਇਹ ਰੱਖਿਆ ਵੀ ਪਿੰਡ ਵਾਲਿਆਂ ਨਾਲ ਬੈਠ ਕੇ ਚਾਹ ਪਾਣੀ ਪੀਵਾਂਗੇ, ਪੀ ਕੇ ਆਪਣੀਆਂ ਗੱਲਾਂ ਬਾਤਾਂ ਬਾਹਰਲੀਆਂ ਉਹਨਾਂ ਦੀਆਂ ਸੁਣਾਂਗੇ, ਫਿਰ ਉਹਨਾਂ 'ਚ ਇਸ ਚੀਜ਼ ਦੀ ਅਪੀਲ ਕਰਾਂਗੇ ਵੀ ਮਨ ਦੇ ਵਿੱਚ ਖਾਹਿਸ਼ ਹੈ ਵੀ ਲੈਂਡਲੈਸ ਅਤੇ 2-1 ਤੋਂ ਘੱਟ ਫੈਮਲੀ, 2-1 ਤੋਂ ਘੱਟ ਵਾਲੀਆਂ ਜਿਹੜੀਆਂ ਫੈਮਲੀਆਂ ਪਲੱਸ ਜਿਹਨਾਂ ਦੀ ਇਨਕਮ ਨਹੀਂ ਆਉਂਦੀ ਵੀ ਉਹਨਾਂ ਦੀ ਅਸੀਂ ਮਦਦ ਕਰਨੀ ਆ। ਇਸੇ ਤਰ੍ਹਾਂ ਸਾਡਾ ਵਾਰਤਾਲਾਪ ਚੱਲਦਾ ਰਹੇਗਾ, ਆਪਾਂ ਗੱਲਾਂ ਕਰਾਂਗਾ ਆਹਮਣੇ ਸਾਹਮਣੇ ਜਿਵੇਂ ਆਪਾਂ ਕਰਦੇ ਹਾਂ, ਪਰ ਲੈਂਦੇ ਹਾਂ ਇੱਕ ਛੋਟਾ ਜਿਹਾ ਬ੍ਰੇਕ, ਔਰ ਤੁਸੀਂ ਵੀ ਨਾ ਜਾਇਓ, ਇਹਨਾਂ ਦੀਆਂ ਗੱਲਾਂ ਜ਼ਰੂਰ ਸੁਣਿਓ, ਕਿਉਂਕਿ ਜਿਹੜੇ ਹੱਥ ਕਹਿੰਦੇ ਸੇਵਾ ਲਈ ਉੱਠਦੇ ਨੇ ਉਹ ਦੁਆ ਦੇ ਹੱਥਾਂ ਨਾਲੋਂ ਵੀ ਜ਼ਿਆਦਾ ਮਜ਼ਬੂਤ ਹੁੰਦੇ ਨੇ। ਬ੍ਰੇਕ ਤੋਂ ਬਾਅਦ ਫਿਰ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ, ਅਸੀਂ ਜੁੜੇ ਹੋਏ ਹਾਂ ਸ਼ਿਕਾਗੋ ਤੋਂ ਸਰਦਾਰ ਭੁਪਿੰਦਰ ਸਿੰਘ ਹੁੰਦਲ ਜੀ ਦੇ ਨਾਲ, ਜਿਹੜੇ ਕਿ ਜਿਨ੍ਹਾਂ ਨੇ ਇੱਕ ਔਰਗਨਾਈਜੇਸ਼ਨ ਥੋੜ੍ਹੇ ਸਾਲ ਪਹਿਲਾਂ ਸ਼ੁਰੂ ਕੀਤੀ ਹੈਗੀ ਹੈ, ਅਤੇ ਫਰੈਂਡਸ ਆਫ ਪੰਜਾਬ ਫਾਊਂਡੇਸ਼ਨ, ਜਿਹਦੇ ਵਿੱਚ ਉਹਨਾਂ ਨੇ, ਆਪਾਂ ਉਹਨਾਂ ਨਾਲ ਗੱਲ ਕਰ ਰਹੇ ਸੀ, ਉਹਨਾਂ ਦੇ ਹੀ ਪਿੰਡ ਤੋਂ ਉਹਨਾਂ ਨੇ ਸ਼ੁਰੂਆਤ ਕੀਤੀ ਹੈ। ਕਹਿੰਦੇ ਨੇ ਕਿ ਬਈ ਅੱਗ ਨਾ ਬਲਦੀ ਚੁੱਲ੍ਹੇ ਵਿੱਚ ਨਾ ਰਿੜਕੇ ਕੋਈ ਦੁੱਧ ਮਧਾਣੀ, ਨਾ ਰਿੜਕੇ ਕੋਈ ਦੁੱਧ ਮਧਾਣੀ, ਭੁੱਲ ਗਏ ਲੋਕ ਬੈ ਪੀੜ੍ਹੀ ਉੱਤੇ, ਭੁੱਲ ਗਏ ਲੋਕ ਬੈ ਪੀੜ੍ਹੀ ਉੱਤੇ ਚੁੱਲ੍ਹੇ ਮੂਹਰੇ ਰੋਟੀ ਖਾਣੀ। ਅੱਜ ਅਸੀਂ ਗੱਲ ਕਰ ਰਹੇ ਹਾਂ ਸਿੰਘ ਸਾਹਿਬ ਦੇ ਨਾਲ, ਤਾਂ ਸਿੰਘ ਸਾਹਿਬ ਉਹ ਚੁੱਲ੍ਹੇ ਮੂਹਰੇ ਬਹਿ ਕੇ ਰੋਟੀ ਖਾਣੀ ਦਾ ਜਿਹੜਾ ਮਜ਼ਾ ਸੀਗਾ ਉਹ ਅੱਜ ਵੀ ਯਾਦ ਆਉਂਦਾ ਹੈਗਾ। ਪਰ ਅਸੀਂ ਤੁਹਾਡੇ ਨਾਲ ਗੱਲਾਂ ਕਰ ਰਹੇ ਹਾਂ ਆਹਮਣੇ ਸਾਹਮਣੇ, ਤਾਂ ਤੁਸੀਂ ਸ਼ੁਰੂਆਤ ਕਰ ਰਹੇ ਸੀ ਆਪਣੇ ਪਿੰਡ ਤੋਂ ਦੀ, ਕਿ ਜੀ ਕਿਸ ਤਰ੍ਹਾਂ ਤੁਸੀਂ ਉੱਥੋਂ ਦੀ, ਆਪਾਂ ਫਿਰ ਦੁਬਾਰਾ ਤੋਂ ਵਿਚਾਰ ਵਟਾਂਦਰਾ ਫਿਰ ਤੋਂ ਸ਼ੁਰੂ ਕਰਦੇ ਹਾਂ, ਆਹਮਣੇ ਸਾਹਮਣੇ ਅਸੀਂ ਬੈਠੇ ਹਾਂ ਅਤੇ ਤੁਸੀਂ ਦੱਸੋ ਉਹਦੇ ਬਾਰੇ। ਹਾਂਜੀ, ਜਿਵੇਂ ਆਪਾਂ ਗੱਲ ਕਰ ਰਹੇ ਸੀ ਵੀ ਸਭ ਤੋਂ ਵੱਡਾ ਚੈਲੇਂਜ ਹੁੰਦਾ ਵੀ ਬਾਕੀ ਲੋੜਵੰਦ ਪਿੰਡ ਦੀਆਂ ਫੈਮਲੀਆਂ ਨੂੰ ਆਇਡੈਂਟੀਫਾਈ ਕਿਵੇਂ ਕਰਨਾ ਜੀ। ਸੋ ਜਿਹੜਾ ਕ੍ਰਾਈਟੀਰੀਆ ਅਸੀਂ ਰੱਖਿਆ ਉਹਦੇ 'ਤੇ ਫਿਰ ਪਿੰਡ ਵਾਲਿਆਂ ਨਾਲ ਬੈਠੀ ਦਾ, ਚਾਹ ਪਾਣੀ ਪੀ ਦਾ, ਉਹਨਾਂ ਨੂੰ ਫਿਰ ਇਹ ਕਹੀਦਾ ਵੀ ਮਨ ਦੀ ਖਾਹਿਸ਼ ਹੈ ਵੀ ਜਿਹੜੇ ਆਪਣੇ ਪਿੰਡ ਦੀਆਂ ਫੈਮਲੀਆਂ ਇਹ ਕ੍ਰਾਈਟੀਰੀਆ ਨੂੰ ਮੀਟ ਕਰਦੀਆਂ ਵੀ ਜਿਹਨਾਂ ਦੀ ਜਾਇਦਾਦ ਕੋਈ ਨਹੀਂ ਜਾਂ 2-1 ਤੋਂ ਘੱਟ ਹੈ, ਆਮਦਨ ਕਿਤੋਂ ਨਹੀਂ ਆਉਂਦੀ ਬਾਹਰੋਂ, ਉਹਨਾਂ ਦੀ ਆਪਾਂ ਲਿਸਟ ਬਣਾਉਣੀ ਆ ਵੀ ਜੇ ਸਾਰੇ ਬੈਠੇ ਪਿੰਡ ਦੇ ਕਹਿਣਗੇ ਵੀ ਇਹ ਬਾਕੀ ਫੈਮਲੀ ਉਹ ਕ੍ਰਾਈਟੀਰੀਆ ਨੂੰ ਮੀਟ ਕਰਦੀ ਆ, ਉਸ ਫੈਮਲੀ ਦਾ ਸਿਰਫ ਨਾਂ ਲਿਖਿਆ ਜਾਊਗਾ। ਜੇ ਕਿਸੇ ਨੇ ਵੀ ਕੁਐਸਚਨ ਕਰਤਾ ਨਹੀਂ ਜੀ ਜਾਂ ਡਿਬੇਟ ਹੋ ਗਈ, ਉਹਦਾ ਨਾਂ ਨਹੀਂ ਲਿਖਿਆ ਜਾਊਗਾ। ਸੋ ਡੇ 1 ਤੋਂ ਹੀ ਅਸੀਂ ਲਿਸਟ ਜਿਹੜੀ ਪਿੰਡ ਦੀਆਂ ਜ਼ਰੂਰਤਮੰਦ ਫੈਮਲੀਆਂ ਦੀ ਬਣਾਈ ਦੀ, ਉਹ ਪਿੰਡ ਵਾਲਿਆਂ ਨਾਲ ਬੈਠ ਕੇ ਲਿਸਟ ਜਿਹੜੀ ਉਹ ਕੰਪਲੀਟ ਕਰੀਦੀ ਆ। ਫਿਰ ਉਹਦੇ 'ਚੋਂ ਇਹ ਪੁੱਛੀਦਾ ਵੀ ਲਿਸਟ 'ਤੇ ਬਣ ਗਏ ਨਾ ਫੈਮਲੀਆਂ 'ਚੋਂ ਹਾਇਰ ਐਜੂਕੇਸ਼ਨ ਵਾਲੇ ਕਿਹਨਾਂ ਦੇ ਬੱਚੇ ਨੇ, ਜਾਂ ਜਿਹੜੇ ਬੱਚੇ ਜਾਣਾ ਚਾਹੁੰਦੇ ਸੀ ਪੜ੍ਹ ਨਹੀਂ ਸਕੇ ਜਾਂ ਜਾ ਰਹੇ ਨੇ ਸਟਰਗਲ ਕਰ ਰਹੇ ਆ ਫਾਈਨੈਂਸ਼ਲੀ, ਉਹਨਾਂ ਦੀ ਐਜੂਕੇਸ਼ਨ ਸਟੂਡੈਂਟਸ ਦੀ ਹਾਇਰ ਐਜੂਕੇਸ਼ਨ ਵਾਲੀ ਦੀ ਲਿਸਟ ਬਣਾ ਲਈ ਦੀ ਆ। ਫਿਰ ਬਣਾ ਲਈ ਦੀ ਆ ਵੀ ਵਿਡੋਜ਼ ਕਿਹੜੀਆਂ ਕਿਹੜੀਆਂ ਨੇ ਇਹਨਾਂ ਫੈਮਲੀਆਂ ਦੇ ਵਿੱਚੋਂ, ਉਹਨਾਂ ਦੀ ਲਿਸਟ, ਬਜ਼ੁਰਗ ਕਿਹੜੇ ਨੇ ਜਿਹਨਾਂ ਦੀ ਔਲਾਦ ਹੈ ਨਹੀਂ ਜੀ, ਔਰ ਬਜ਼ੁਰਗ ਹੋ ਗਏ ਜਾਇਦਾਦ ਵੀ ਹੈ ਨਹੀਂ ਜਾਂ 2-1 ਹੈ ਜੋ 1 ਘੱਟ ਹੈ, ਉਹ ਬਜ਼ੁਰਗਾਂ ਦੀ ਲਿਸਟ ਬਣਾ ਲਈ ਦੀ ਆ। ਫਿਰ ਇਸੇ ਤਰ੍ਹਾਂ ਅਨਫੋਰਚੁਨੇਟਲੀ ਅੱਜ ਕੱਲ੍ਹ ਪੰਜਾਬ ਦੇ ਵਿੱਚ ਵੀ ਜਿਹੜੇ ਫਿਜ਼ੀਕਲੀ ਮੈਂਟਲੀ ਚੈਲੇਂਜਡ ਪਾਪੂਲੇਸ਼ਨ ਆ ਉਹ ਬੜੀ ਵੱਧ ਗਈ ਆ,
ਫਿਰ ਉਹ ਉਹਨਾਂ ਨੇ ਲਿਸਟ ਬਣਾਈ ਦੀ ਹੈ ਜਿਹੜੇ ਕਿਸੇ ਨਾ ਕਿਸੇ ਰੀਜ਼ਨ ਕਰਕੇ ਹੈਂਡੀਕੈਪ ਹੈ, ਚਾਹੇ ਫਿਜ਼ੀਕਲੀ ਜਾਂ ਮੈਂਟਲੀ। ਇਹ ਜਿਹੜਾ ਮੇਨ ਕ੍ਰਾਈਟੀਰੀਆ ਦੇ, ਫਿਰ ਅਸੀਂ ਉਹਨਾਂ ਨੂੰ ਇਹ ਕਹੀਦਾ ਵੀ ਅਸੀਂ ਇਹਨਾਂ ਫੈਮਲੀਆਂ ਦੀ ਨੰਬਰ ਵਨ, ਤਾਂ ਕਿ ਇਹਨਾਂ ਨੂੰ ਸੁੱਖ ਦਾ ਸਾਹ ਆਵੇ, ਇਹਨਾਂ ਨੂੰ ਮੰਥਲੀ ਫਾਈਨੈਂਸ਼ੀਅਲ ਹੈਲਪ ਜਿਹੜੀ ਆ ਉਹ ਦੇਵਾਂਗੇ। ਬੈਂਕ ਟੂ ਬੈਂਕ ਟ੍ਰਾਂਸਫਰ ਹੋਏਗੀ, ਹਰ ਇੱਕ ਦਾ ਬੈਂਕ ਅਕਾਊਂਟ ਅੱਜ ਕੱਲ੍ਹ ਹੈਗਾ, ਜੇ ਨਹੀਂ ਹੈਗਾ ਤਾਂ ਉਹ ਖੁਲਾ ਲੈਂਦੇ ਆ। ਫਿਰ ਉਹਦੇ 'ਚ ਉਸ ਚੀਜ਼ ਨੂੰ ਅਸੀਂ ਸ਼ੁਰੂ ਕਰਕੇ 1.5 ਸਾਲ ਮੈਂ ਆਪਣੇ ਪਿੰਡ ਨੂੰ ਚਲਾਇਆ, ਤਾਂ ਕਿ ਜਿਹੜੀਆਂ ਗਲਤੀਆਂ ਕੋਈ ਹੈਗੀਆਂ ਉਹਨਾਂ ਨੂੰ ਇੰਪਰੂਵ ਕੀਤਾ ਜਾਵੇ, ਪ੍ਰੋਗਰਾਮ ਨੂੰ ਐਡਜਸਟ ਕੀਤਾ ਜਾਵੇ। ਸੋ 1.5 ਸਾਲ ਜਦੋਂ ਇਹ ਸਮੂਥਲੀ ਰਨ ਕਰਨ ਲੱਗ ਪਿਆ, ਫਿਰ ਇਹ NRI ਕਮਿਟੀ ਨੂੰ ਇੰਟਰੋਡਿਊਸ ਕੀਤਾ ਸ਼ਿਕਾਗੋ ਤੋਂ। ਫਿਰ ਮੈਂ ਕਈ ਕੈਨੇਡਾ ਅਤੇ USA 'ਚ, ਜਿਵੇਂ ਤੁਸੀਂ ਸਾਨੂੰ ਮੌਕਾ ਦਿੱਤਾ, ਇੱਦਾਂ ਟੈਲੀਵਿਜ਼ਨ ਉੱਤੇ ਇੰਟਰਵਿਊਜ਼ ਵਗੈਰਾ ਵੀ ਹੋਈਆਂ, ਅਖਬਾਰ 'ਚ ਵੀ ਆਇਆ। ਅਤੇ ਇੰਟਰਨੈਟ ਹੁਣ ਇਹ ਆ ਵੀ ਸਾਡੇ ਕੋਈ ਤਕਰੀਬਨ 100 ਦੇ ਕਰੀਬ NRI ਜਿਹੜੇ ਨਾਲ ਐਸੋਸੀਏਟ ਹੋਏ ਹੋਏ ਨੇ ਔਰਗਨਾਈਜੇਸ਼ਨ ਦੇ, ਔਰ ਕੋਈ 60 ਪਿੰਡ ਨੇ ਪੰਜਾਬ ਦੇ ਵਿੱਚ ਜਿਹਨਾਂ 'ਚ ਵਨ ਵੇ ਔਰ ਦੀ ਅਦਰ ਕੋਈ ਨਾ ਕੋਈ ਫਰੈਂਡਸ ਆਫ ਪੰਜਾਬ ਫਾਊਂਡੇਸ਼ਨ ਵੱਲੋਂ ਕੋਈ ਨਾ ਕੋਈ ਹੈਲਪ ਜਾਂਦੀ ਆ। ਅਤੇ ਇਹ ਜਿਹੜਾ ਸਾਡਾ ਵੀ ਥੋੜ੍ਹਾ ਜਿਹਾ ਉਹਨਾਂ ਨੂੰ ਸੁੱਖ ਦਾ ਸਾਹ ਆਵੇ, ਫਿਰ ਨਾਲ ਸਾਡਾ ਅਸੀਂ ਵੀ ਆਪਾਂ ਇਹਨਾਂ ਨੂੰ ਅਪ ਲਿਫਟ ਕਿਵੇਂ ਕਰਨਾ, ਇਹਨਾਂ ਨੂੰ ਆਪਣੇ ਪੈਰੀਂ ਕਿੱਦਾਂ ਖੜ੍ਹੇ ਕਰਨ ਦੇ ਵਿੱਚ ਹੈਲਪ ਕਰਨੀ। ਨੈਚੁਰਲੀ ਐਜੂਕੇਸ਼ਨ 'ਤੇ ਵਨ ਮੇਜਰ ਫੈਕਟਰ ਹੈ ਵੀ ਬੱਚਿਆਂ ਨੂੰ ਐਜੂਕੇਸ਼ਨ। ਬਾਈ ਦ ਵੇ ਜਿਹੜੀ ਅਸੀਂ ਉਦੋਂ ਹੈਲਪ ਕਰ ਰਹੇ ਸੀ ਜਦੋਂ ਸ਼ੁਰੂ ਕੀਤੀ ਆ, ਇੱਕ ਕੁੜੀ ਉਦੋਂ +2 ਤੋਂ ਬਾਅਦ MA ਦੇ ਵਿੱਚ ਨੰਬਰ 2 ਆਈ ਆ, ਉਹ ਪੰਜਾਬ ਯੂਨੀਵਰਸਿਟੀ 'ਚ ਹੁਣ ਸਾਡੇ ਪਿੰਡ ਦੀ ਜਿਹੜੀ ਹੈਲਪ ਕਰ ਰਹੀ, PhD ਦੀ ਐਡਮਿਸ਼ਨ ਲੈ ਰਹੀ ਹੈ। ਇੱਕ ਸਾਡੇ ਪਿੰਡ ਦੀ ਹੋਰ ਲੜਕੀ ਹੈ ਜਿਹੜੀ PhD ਕਰਦੀ ਸੀ, ਉਹਦੀ ਵੀ ਅਸੀਂ ਹੁਣ ਇਸ ਵੇਲੇ ਹੈਲਪ ਜਿਹੜੀ ਆ ਪ੍ਰੋਵਾਈਡ ਕਰ ਰਹੇ ਹਾਂ। ਸੋ ਵੀ ਸੀਨ ਐਗਜ਼ਾਮਪਲ ਵੀ ਜਿਹਨਾਂ 'ਚ ਬੱਚੇ ਉਸੇ ਕਰਕੇ ਪੜ੍ਹ ਲੈ ਗਏ। ਮੈਨੂੰ ਯਾਦ ਹੈ ਵੀ ਉਹ ਜਿਹੜੀ ਕੁੜੀ MA 2 ਆਈ ਹੈ ਪੰਜਾਬ ਦੇ ਵਿੱਚੋਂ, ਉਹਦੇ ਪੇਰੈਂਟਸ ਕਹਿੰਦੇ ਸੀ ਅਸੀਂ ਨਹੀਂ ਪੜ੍ਹਾਉਣਾ, ਸਾਡੇ ਪਾਸ ਹਿੰਮਤ ਨਹੀਂ, ਜਾਂ ਸਾਡੇ ਨਾਲ ਖੇਤਾਂ 'ਚ ਮਜ਼ਦੂਰੀ ਕਰਨ ਜਾਇਆ ਕਰੇ, ਜਾਂ ਇਹਦਾ ਵਿਆਹ ਕਰ ਦੇਣਾ, ਇਹਦੇ ਸਹੁਰੇ ਜੋ ਮਰਜ਼ੀ ਕਰਨ ਨਾ ਕਰਨ ਉਹਨਾਂ ਦੀ ਜ਼ਿੰਮੇਵਾਰੀ। ਸੋ ਫਿਰ ਇਹ ਆਇਆ ਵੀ ਇਕੱਲੀ ਐਜੂਕੇਸ਼ਨ ਤੋਂ ਬਿਨਾਂ ਕਈ ਪਿੰਡ ਦੇ ਵਿੱਚ ਲੇਡੀਜ਼ ਹੈਗੀਆਂ ਜਿਹਨਾਂ ਕੋਲ ਹੁਣ ਐਜੂਕੇਸ਼ਨ ਦਾ ਤਾਂ ਟਾਈਮ ਲੰਘ ਗਿਆ, ਏਜ ਇੰਨੀ ਹੋ ਗਈ, ਕਈ ਹੋਰ ਜਿਵੇਂ। ਫਿਰ ਅਸੀਂ ਆਪਣੇ ਘਰ ਨੂੰ, ਪਿੰਡ ਦਾ ਘਰ ਜਿਹੜਾ ਸਾਡਾ, ਉਹਨੂੰ ਅਸੀਂ ਕਨਵਰਟ ਕਰਤਾ, ਕੋਈ 2 ਸਾਲ ਹੋਏ ਆ, ਲਰਨਿੰਗ ਟ੍ਰੇਨਿੰਗ ਅਤੇ ਸਰਵਿਸ ਸੈਂਟਰ ਦੇ ਵਿੱਚ। ਉੱਥੇ ਅਸੀਂ ਫਰੀ ਆਫ ਚਾਰਜ ਵੇਰੀਅਸ ਸਕਿੱਲ ਜਿਹੜੀਆਂ ਉਹ ਪ੍ਰੋਵਾਈਡ ਕਰਨੀਆਂ ਸ਼ੁਰੂ ਕਰਤੀਆਂ, ਅਤੇ ਉਹਦੇ ਲਈ ਅਸੀਂ ਪਾਰਟਨਰਸ਼ਿਪ ਇੱਕ ਕਿਸਮ ਦੀ ਬਣਾ ਲਈ, ਸੈਂਟਰਲ ਗੌਰਮੈਂਟ ਦੀ ਸਕਿੱਲ ਡਿਵੈਲਪਮੈਂਟ ਸਕੀਮ ਜਿਹੜੀਆਂ ਹੈਗੀਆਂ ਨੇ, ਫੰਡਿੰਗ ਸਾਰੀ ਇੰਸਟਰਕਟਰ ਦੀ ਉਹ ਕਰਦੇ ਨੇ, ਜਗ੍ਹਾ ਅਸੀਂ ਪ੍ਰੋਵਾਈਡ ਕਰਨੀ, ਰਿਫਰੈਸ਼ਮੈਂਟ ਅਸੀਂ ਪ੍ਰੋਵਾਈਡ ਕਰਦੇ ਹਾਂ, ਫੈਸਿਲਿਟੀਜ਼ ਅਸੀਂ ਦੇ ਦਿੱਤੀ, ਔਰ ਬਹੁਤ ਵਧੀਆ ਉਹ ਚੱਲ ਰਿਹਾ ਕੰਮ। ਉਹ ਇਸ ਤਰ੍ਹਾਂ ਜਿਹੜਾ ਇਹ ਸਾਡਾ ਮਾਡਲ ਸਿੰਘ ਸਾਹਿਬ ਸਾਡੇ ਨਾਲ ਕਾਲਰ ਜੁੜੇ ਹੋਏ ਨੇ। ਹਾਂਜੀ ਹੈਲੋ, ਪੰਜਾਬ ਵਿਚ ਜਿਸ ਤਰ੍ਹਾਂ ਕਿ ਇੱਥੇ ਬੈਠੇ ਲੋਕਾਂ ਨੂੰ ਸੁਣਦਾ ਕਿ ਜੋ ਵੀ ਕੰਮ ਆ ਪੋਲੀਟਿਕਸ ਦਾ, ਪੋਲੀਟਿਕਸ ਤੋਂ ਬਿਨਾਂ ਕੁਛ ਨਹੀਂ ਹੁੰਦਾ, ਤੇ ਇਹਨਾਂ ਨੂੰ ਕਿ ਕਿਸੇ ਪੋਲੀਟੀਕਲ ਪਾਰਟੀ ਨੇ ਇਹਨਾਂ ਨੂੰ ਇਨਫਲੂਐਂਸ ਨਹੀਂ ਕੀਤਾ, ਤੇ ਇਹ ਕਿਹੜੇ ਕੰਮ ਚੱਲ ਰਹੇ, ਕਿਉਂਕਿ ਉੱਥੇ ਤਾਂ ਸਕੂਲੀ ਸਿਸਟਮ ਵੀ ਇੰਨਾ ਚੰਗਾ ਨਹੀਂ ਹੈਗਾ। ਜੇ ਕਿਸੇ ਦੀ ਐਜੂਕੇਸ਼ਨ ਮਦਦ ਕਰਦੇ ਆ, ਪਰ ਉਹ ਕਿਹੜੇ ਸਕੂਲ 'ਚ ਭੇਜਦੇ ਬੱਚੇ। ਜੀ ਸਿੰਘ ਸਾਹਿਬ, ਇਹ ਕਹਿੰਦੇ ਪਏ ਨੇ ਕਿ ਜਿਹੜਾ ਤੁਸੀਂ ਐਜੂਕੇਸ਼ਨ ਮਦਦ ਕਰਦੇ ਹੋ, ਕਿਹੜੇ ਸਕੂਲ ਦੇ ਵਿੱਚ ਤੁਸੀਂ ਉਹਨਾਂ ਨੂੰ ਬੱਚਿਆਂ ਨੂੰ ਭੇਜਦੇ ਹੋ, ਤੁਸੀਂ ਜਵਾਬ ਸੁਣ ਲਿਓ ਇਹਨਾਂ ਦਾ। ਹਾਂਜੀ ਹਾਂਜੀ, ਐਜੂਕੇਸ਼ਨ ਜਿਹੜਾ ਵੀ ਜੀ +2 ਤੋਂ ਬਾਅਦ ਦੇ ਵਿੱਚ ਜੇ ਕਿਸੇ ਨੇ ਕੋਈ ਵੀ ਫੀਲਡ 'ਚ ਜਾਣਾ, ਲਿਬਰਲ ਆਰਟਸ ਕਰਨੇ ਨੇ, ਜਾਂ ਕਿਸੇ ਨੇ ਆਪਣੇ ਟੈਕਨੀਕਲ ਸਕਿੱਲ ਲੈਣੀ ਆ, ਕਿਸੇ ਨੇ ਇਲੈਕਟ੍ਰੀਸ਼ਨ ਬਣਨਾ, ਪਲੰਬਰ ਬਣਨਾ, ਜਾਂ ਕਿਸੇ ਨੇ ਡਿਪਲੋਮਾ ਕਰਨਾ ਇੰਜੀਨੀਅਰਿੰਗ ਦਾ, ਸੋ ਉਹਦੇ 'ਚ ਸਾਡੀ ਰਿਸਟ੍ਰਿਕਸ਼ਨ ਕੋਈ ਨਹੀਂ। ਸਾਡੀ ਤਾਂ ਇਹ ਹੈ ਵੀ ਉਹ ਲੋੜਵੰਦ ਫੈਮਿਲੀ ਦਾ ਸਟੂਡੈਂਟ ਹੋਣਾ ਚਾਹੀਦਾ ਜਿਹੜੀ ਵੀ ਐਜੂਕੇਸ਼ਨ। ਇੱਕ ਨਾਲੇ ਮੰਜੂ ਜੀ, ਹੋਰ ਬੜੀ ਚੀਜ਼ ਹੈ ਵੀ ਜਿਹੜੇ ਮੋਸਟਲੀ SC ਕਲਾਸ ਦੇ ਸਟੂਡੈਂਟਸ ਹੈ ਨਾ, ਉਹਨਾਂ ਦੇ ਖਰਚੇ ਨਹੀਂ ਬਹੁਤੇ ਆਉਂਦੇ, ਕਿਉਂਕਿ ਉਹਨਾਂ ਦਾ ਜਨਰਲੀ ਜਿਹੜਾ ਟਿਊਸ਼ਨ ਵਗੈਰਾ ਹੈ ਨਾ, ਉਹ ਤਾਂ ਗੌਰਮੈਂਟ ਵੱਲੋਂ ਵੀ ਸਬਸਿਡਾਈਜ਼ ਕਹਿ ਲਓ ਜਾਂ ਫ੍ਰੀ ਹੁੰਦੀ ਹੈ, ਉਹਨਾਂ ਦਾ ਖਰਚਾ ਜ਼ਿਆਦਾ ਹੁੰਦੀਆਂ। ਟੈਕਸਟ ਬੁੱਕਾਂ ਉਹਨਾਂ ਨੂੰ ਲੈ ਕੇ ਦੇਣੀਆਂ,
ਉਹਨਾਂ ਦਾ ਪਿੰਡ ਤੋਂ ਸ਼ਹਿਰ ਯੂਨੀਵਰਸਿਟੀ ਜਾਂ ਕਾਲਜ 'ਚ ਆਉਣ ਜਾਣ ਦਾ ਖਰਚਾ। ਸੋ ਇਹਨਾਂ ਦਾ ਭਾਈ ਸਾਹਿਬ ਦਾ ਇਹਨਾਂ ਦੇ ਕੁਐਸਚਨ ਦਾ ਜਵਾਬ ਇਹ ਹੈ ਜੀ, ਉਹਦੇ ਵਿੱਚ ਕੋਈ ਰਿਸਟ੍ਰਿਕਸ਼ਨ ਨਹੀਂ ਹੈਗੀ ਵੀ ਕਿਹੜੇ ਹਾਇਰ ਐਜੂਕੇਸ਼ਨ ਦੇ ਲਈ ਅਸੀਂ ਸਪੋਰਟ ਕਰਨੀ ਆ। ਜਿਵੇਂ ਜਿਵੇਂ ਆ ਰਹੇ ਨੇ ਸਟੂਡੈਂਟ, ਨੈਚੁਰਲੀ ਇੱਕ ਚੀਜ਼ ਆਪਾਂ ਮਾਇੰਡ 'ਚ ਰੱਖੀਏ ਵੀ ਸਾਡਾ ਮਾਡਲ ਜਿਹੜਾ ਆ ਉਹ ਅਸੀਂ ਡੋਨੇਸ਼ਨ ਅਤੇ ਫੰਡ ਤਾਂ ਰੇਜ਼ ਨਹੀਂ ਕਰਦੇ ਕਿਸੇ ਤੋਂ ਵੀ, ਅਸੀਂ ਜਿਹਨਾਂ ਨੇ ਅਡਾਪਟ ਕਰਨਾ ਆਪਣਾ ਪਿੰਡ ਉਹ ਆਪਣੀ ਆਪਣੀ ਜਿੰਨੀ ਹਿੰਮਤ ਦੇ ਹਿਸਾਬ ਨਾਲ ਬਦਲ ਵੀ ਸਕਦਾ, ਪਰ ਸਾਡੇ ਪਿੰਡ ਦਾ ਜਿਹੜਾ ਕਲਸਟਰ ਹੈ 8 ਪਿੰਡਾਂ ਦਾ, ਉਹਦੇ 'ਚ ਅਸੀਂ ਰਿਸਟ੍ਰਿਕਸ਼ਨ ਕੋਈ ਨਹੀਂ ਰੱਖੀ ਹੋਈ ਵੀ ਕਿਹਦੇ ਐਜੂਕੇਸ਼ਨ 'ਚ ਹੈਲਪ ਕਰਨੀ ਹੈ। ਸਿੰਘ ਸਾਹਿਬ ਤੁਸੀਂ ਇਹ ਕਹਿੰਦੇ ਹੋ ਦਰਸ਼ਕਾਂ ਨੂੰ, ਸਾਡਿਆਂ ਨੂੰ ਕਿ ਤੁਸੀਂ ਕੋਈ ਏਟ ਨਹੀਂ ਲੈਂਦੇ, ਕੁਛ ਨਹੀਂ ਲੈਂਦੇ, ਤੁਸੀਂ ਆਪਣਾ ਪਿੰਡ ਅਡਾਪਟ ਕੀਤਾ ਅਤੇ ਤੁਹਾਡੇ ਨਾਲ ਜੁੜ ਜਾਣ ਅਤੇ ਉਹ ਆਪਣਾ ਪਿੰਡ ਅਡਾਪਟ ਕਰ ਲੈਣ ਆਪਣੀ ਹੈਸੀਅਤ ਦੇ ਹਿਸਾਬ ਨਾਲ ਵੀ ਉਹ ਕਿਸ ਤਰ੍ਹਾਂ ਆਪਣੇ ਪਿੰਡ ਨੂੰ ਅੱਗੇ ਲੈ ਕੇ ਜਾ ਰਹੇ ਹੈ। ਬਿਲਕੁਲ ਜੀ, ਕਿਉਂਕਿ ਅਸੀਂ ਸਿਰਫ ਉਹਨਾਂ ਦੇ ਨਾਲ, ਸਾਡੇ ਉਹ ਐਸੋਸੀਏਟ ਹੋਣਗੇ, ਅਸੀਂ ਸਾਰੇ ਐਸੋਸੀਏਟ ਹੈ, ਅਸੀਂ ਕੋਈ ਮੈਂਬਰਸ਼ਿਪ ਫੀਸ ਨਹੀਂ, ਕੋਈ ਡੋਨੇਸ਼ਨ ਨਹੀਂ, ਅਸੀਂ ਜਿਹੜਾ ਆਪਣਾ ਤਜਰਬਾ ਜਿਹੜੇ ਸਾਡੇ ਉੱਥੇ ਵਲੰਟੀਅਰ ਨੇ ਸਿੰਘ ਸਾਹਿਬ ਸਾਡੇ ਨਾਲ ਜੁੜੇ ਹੋਏ ਹੈ। ਹਾਂਜੀ, ਇੱਕ ਦਰਸ਼ਕ ਸਾਡੇ, ਸਤਿ ਸ੍ਰੀ ਅਕਾਲ ਜੀ, ਤੁਸੀਂ ਕਿੱਥੋਂ ਬੋਲ ਰਹੇ ਹੋ ਜੀ? ਹਾਂਜੀ, ਮੈਂ ਡਾਕਟਰ ਸੁਖਪਾਲ ਸਿੰਘ ਬਾਜਵਾ ਸ਼ਿਕਾਗੋ ਤੋਂ ਹੀ। ਹਾਂਜੀ ਹਾਂਜੀ ਹਾਂਜੀ, ਤੁਹਾਡਾ ਕੁਐਸਚਨ ਸਿੰਘ ਸਾਹਿਬ ਨਾਲ ਦੱਸੋ ਜੀ। ਹਾਂ, ਮੈਂ ਭੁਪਿੰਦਰ ਹੁੰਦਲ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਔਰ ਇਹ ਜਦੋਂ ਦਾ ਇਹਨਾਂ ਨੇ ਪ੍ਰੋਗਰਾਮ ਸ਼ੁਰੂ ਕਰਿਆ, ਮੈਂ ਇਹਨਾਂ ਦੀ ਗੱਲ ਨੂੰ ਜੋ ਇਹ ਕਹਿ ਰਹੇ ਹੈ ਬਿਲਕੁਲ ਠੀਕ ਕਰ ਰਹੇ ਔਰ ਇਹ ਬਹੁਤ ਚੰਗੇ ਰਾਹ ਤੇ ਤੁਰੇ ਹੈ ਔਰ ਇਹ ਬਹੁਤ ਚੰਗਾ ਉਪਰਾਲਾ ਹੈ ਔਰ ਜਿਹੜੇ ਫਰੈਂਡਸ ਆਫ ਪੰਜਾਬ ਐਸੋਸੀਏਸ਼ਨ ਹੈ ਇਹਦਾ ਉੱਥੇ ਡੈਫੀਨੇਟਲੀ ਪਿੰਡਾਂ ਦੇ ਗਰੀਬ ਲੋਕਾਂ ਦੇ ਬੱਚਿਆਂ ਨੂੰ ਫਾਇਦਾ ਹੋਏਗਾ ਔਰ ਮੈਂ ਭੁਪਿੰਦਰ ਸਿੰਘ ਹੋਰਾਂ ਨੂੰ ਬਹੁਤ ਕੰਗਰੈਚੁਲੇਟ ਕਰਦਾ ਔਰ ਰੱਬ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਸੋ ਇਸੇ ਤਰ੍ਹਾਂ ਆਪਣਾ ਜਿਹੜਾ ਕਾਮਯਾਬ ਕੰਮ ਆ ਉਹ ਕਰਦੇ ਰਹਿਣ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਫੋਨ ਕਰਨ ਵਾਸਤੇ। ਥੈਂਕ ਯੂ ਜੀ। ਹਾਂਜੀ ਹਾਂਜੀ ਡਾਕਟਰ ਸਾਹਿਬ। ਹਾਂਜੀ ਸਿੰਘ ਸਾਹਿਬ, ਮਤਲਬ ਤੁਹਾਡੇ ਮੈਂਬਰ ਕਿੰਨੇ ਨੇ ਇਸ ਟਾਈਮ? ਜਦੋਂ ਤੁਸੀਂ ਸ਼ੁਰੂ ਕੀਤਾ ਸੀ ਤੇ ਤੁਸੀਂ ਕਿੰਨੇ ਬੰਦੇ ਸੀਗੇ ਤੇ ਜਦੋਂ ਹੁਣ ਇਸ ਟਾਈਮ ਕਿੰਨੇ ਮੈਂਬਰ ਤੁਹਾਡੇ ਨਾਲ, ਤੁਹਾਡੇ ਫਾਊਂਡੇਸ਼ਨ ਦੇ ਨਾਲ ਜੁੜੇ ਹੋਏ ਨੇ? ਦੇਖੋ, ਜਦੋਂ ਗੱਲਬਾਤ ਇਨਸੈਪਸ਼ਨ ਤੇ ਸ਼ੁਰੂ ਕਰਨ ਲਈ ਕੀਤੀ ਉਦੋਂ ਤੇ 11 ਦੋਸਤਾਂ ਦਾ ਸਰਕਲ ਸੀਗਾ, 10-15 ਦਾ। ਉਸ ਵੇਲੇ ਤਾਂ ਥਿਓਰੈਟੀਕਲ ਗੱਲ ਸੀ, ਉਹਨਾਂ 'ਚੋਂ ਕਈ ਯਾਰ ਦੋਸਤਾਂ ਨੇ ਆਪੋ ਆਪਣੇ ਪਿੰਡ ਦੇ ਵਿੱਚ ਕੁਛ ਨਾ ਕੁਛ ਸ਼ੁਰੂ ਕਰ ਲਿਆ। ਪਰ ਜਿਹੜਾ ਸਾਡਾ ਕਲਸਟਰ ਹੈ 8 ਪਿੰਡਾਂ ਦਾ, ਨੰਬਰ 1 ਮੇਰੇ ਪਿੰਡ ਤੋਂ ਕਿਉਂਕਿ ਸ਼ੁਰੂ ਕੀਤਾ, ਉਹਦੇ 8 ਪਿੰਡ ਨੇ ਲਗਾਤਾਰ ਨਾਲ ਸਾਰੇ ਦੁਆਬੇ ਦੇ ਪਿੰਡ ਨੇ ਕਿ ਉਸ ਤੋਂ ਬਾਹਰ ਵੀ ਨੇ? ਇੱਕ ਚੀਜ਼ ਮੰਜੂ ਜੀ ਮਨ 'ਚ ਆਪਾਂ ਸਾਰੇ ਰੱਖੀਏ ਵੀ ਕਿਉਂਕਿ ਮਾਡਲ ਇਹ ਆ ਵੀ ਭਾਈ ਜਿੱਥੇ ਦਾ ਵੀ NR ਆਏ, ਚਾਹੇ ਉਹ ਦੁਆਬੇ ਦਾ, ਮਾਲਵੇ ਦਾ, ਮਾਝੇ ਦਾ, ਛੋਟੇ ਪਿੰਡ ਦਾ, ਵੱਡੇ ਪਿੰਡ ਦਾ, ਜਿਹਦੇ ਮਨ 'ਚ ਆਉਂਦਾ ਉਹਨੇ ਮੋਸਟਲੀ ਆਪਣਾ ਪਿੰਡ ਹੀ ਅਡਾਪਟ ਕਰਨਾ। ਸੋ ਇਸ ਲਈ ਆਂਸਰ ਇਹ ਆ ਵੀ ਆਲ ਓਵਰ ਪੰਜਾਬ ਹੀ ਆ, ਸੰਗਰੂਰ ਦੇ ਵਿੱਚ ਵੀ ਹੈਗਾ, ਮੋਗੇ ਦੇ ਨੇੜੇ ਵੀ ਹੈਗਾ, ਆਪਣਾ ਉੱਧਰ ਕੋਟਕਪੂਰੇ ਵੱਲ ਵੀ ਹੈ, ਮੋਹਾਲੀ ਡਿਸਟ੍ਰਿਕਟ 'ਚ ਵੀ ਹੈ, ਨਵੇਂ ਸ਼ਹਿਰ ਵੱਲ ਵੀ ਹੈ, ਅਤੇ ਇੱਧਰ ਹੁਸ਼ਿਆਰਪੁਰ ਵੀ ਹੈ, ਜਲੰਧਰ ਵੀ ਹੈ। ਸੋ ਇਹ ਤਾਂ ਜਿਹੜੇ ਜਿਹੜੇ NRA ਦੇ ਮਨ ਦੇ ਵਿੱਚ ਖਾਹਿਸ਼ ਹੈ ਵੀ ਭਾਈ ਗਿਵ ਬੈਕ ਕਰਨਾ, ਆਪਣੀ ਧਰਤੀ, ਆਪਣੇ ਲੋਕ, ਉਹਨਾਂ ਨੂੰ ਕੁਛ ਨਾ ਕੁਛ ਹੈਲਪ ਕਰਨੀ ਆ, ਆਪਾਂ ਉਹਨਾਂ ਨੂੰ ਸਲਾਹ ਦੇ ਕੇ, ਉਹਨਾਂ ਦਾ ਹੈਂਡ ਹੋਲਡ ਕਰਕੇ ਤਾਂ ਕਿ ਉਹ ਗਲਤੀ ਨਾ ਕੋਈ ਕਰਨ ਔਰ ਉਹਨਾਂ ਦਾ ਜਿਹੜਾ ਮਨ ਦੀ ਕਾਇੰਡਨੈਸ ਹੈ ਉਹ ਅਸਲੀ ਥਾਂ ਪਹੁੰਚੇ, ਉਹ ਹੈਲਪ ਕਰੇ। ਹਾਂਜੀ ਜੀ ਸਿੰਘ ਸਾਹਿਬ, ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ ਅਸੀਂ ਜੁੜੇ ਹੋਏ ਹਾਂ ਸਿੰਘ ਸਾਹਿਬ ਦੇ ਨਾਲ ਅਤੇ ਲੈਂਦੇ ਹਾਂ ਇੱਕ ਛੋਟਾ ਜਿਹਾ ਬ੍ਰੇਕ ਅਤੇ ਤੁਸੀਂ ਦੇਖਿਓ ਇਹਨਾਂ ਨਾਲ ਜੁੜ ਕੇ ਕਿ ਤੁਸੀਂ ਆਪਣਾ ਪਿੰਡ ਕਿੱਦਾਂ ਅਡਾਪਟ ਕਰਨਾ ਹੈ, ਉਹਦੀ ਤਰੱਕੀ ਲਈ ਕੀ ਕਰਨਾ ਹੈ। ਬ੍ਰੇਕ ਤੋਂ ਬਾਅਦ ਮਿਲਦੇ ਹਾਂ। ਬ੍ਰੇਕ ਤੋਂ ਬਾਅਦ ਫਿਰ ਤੁਹਾਡਾ ਸਵਾਗਤ ਹੈ ਟਾਕ ਟਾਈਮ ਦੇ ਵਿੱਚ। ਅਸੀਂ ਜੁੜੇ ਹੋਏ ਹਾਂ ਭੁਪਿੰਦਰ ਸਿੰਘ ਹੁੰਦਲ ਜੀ ਨਾਲ, ਜਿਨ੍ਹਾਂ ਨੇ ਕਿ ਇੱਕ ਬੀੜਾ ਚੱਕਿਆ ਹੈਗਾ ਪਿੰਡ ਅਡਾਪਟ ਕਰਨ ਦਾ। ਉਹਦਾ ਹਿੱਸਾ ਤੁਸੀਂ ਵੀ ਬਣ ਸਕਦੇ ਹੈਗੇ ਹੋ ਔਰ ਉਹਨਾਂ ਨਾਲ ਜੁੜ ਵੀ ਸਕਦੇ ਹੈਗੇ ਹੋ। ਕਹਿੰਦੇ ਕਿ ਬਿਨ ਮੰਗੇ ਤਾਂ ਸਭ ਕੁਛ ਮਿਲ ਜਾਂਦਾ, ਉਹ ਕੀ ਜਾਣੇ ਕਦਰ ਕਿਹਨੂੰ ਕਹਿੰਦੇ ਨੇ। ਨੱਕ ਰਗੜ ਕੇ ਮੰਗੇ ਜੋ ਰੱਬ ਤੋਂ, ਨੱਕ ਰਗੜ ਕੇ ਮੰਗੇ ਜੋ ਰੱਬ ਤੋਂ, ਉਹਨੂੰ ਪੁੱਛੋ ਕਿ ਸਬਰ ਕਿਹਨੂੰ ਕਹਿੰਦੇ ਨੇ। ਅਤੇ ਇਸੇ ਤਰ੍ਹਾਂ ਸਿੰਘ ਸਾਹਿਬ ਨੇ ਜਿਹੜਾ ਇਹ ਬੀੜਾ ਚੱਕਿਆ ਹੈ ਆਪਣੇ ਪਿੰਡ ਵਾਸਤੇ, ਉਹਨਾਂ ਦੇ ਬੱਚਿਆਂ ਵਾਸਤੇ ਇਹਨਾਂ ਨੇ ਗੱਲਾਂ ਕੀਤੀਆਂ ਉੱਥੇ ਵੀਡੋਜ਼ ਵਾਸਤੇ ਕਿ ਜਿਹੜੇ ਵੀਡੋਜ਼ ਹੋ ਗਏ ਨੇ ਉਹਨਾਂ ਨੂੰ। ਤਾਂ ਸਿੰਘ ਸਾਹਿਬ, ਬੱਚਿਆਂ ਦੀ ਗੱਲ ਹੋ ਗਈ ਤੁਹਾਡੇ ਨਾਲ, ਮੈਂ ਤੁਹਾਨੂੰ ਇਹ ਪੁੱਛਾਂ ਕਿ ਤੁਹਾਡੇ ਪਿੰਡ ਦੇ ਵਿੱਚ ਜਿਹੜੀਆਂ ਵੀਡੋਜ਼ ਨੇ ਜਿਨ੍ਹਾਂ 'ਤੇ ਭਾਣਾ ਵਰਤ ਗਿਆ,
ਉਹਨਾਂ ਲਈ ਤੁਸੀਂ ਕੀ ਕੀਤਾ, ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਸਪੋਰਟ ਕਰਦੇ ਹੋ? ਹਾਂਜੀ, ਵਿਡੋਜ਼ ਲਈ ਵੀ ਅਤੇ ਜਿਹੜੇ ਐਲਡਰਲੀ ਆ, ਚਾਈਲਡਲੈਸ, ਜਿਹਨਾਂ ਦੀ ਜਾਇਦਾਦ ਵੀ ਕੋਈ ਨਹੀਂ, ਬੱਚੇ ਵੀ ਨਹੀਂ ਹੈ, ਔਰ ਹੈਂਡੀਕੈਪ ਵੀ, ਉਹਨਾਂ ਲਈ ਸਾਰਿਆਂ ਲਈ ਕਾਮਨ ਹੈਗੀ ਮੰਥਲੀ ਫਾਈਨੈਂਸ਼ੀਅਲ ਹੈਲਪ ਜਿਹੜੀ ਉਹ ਬੈਂਕ ਤੋਂ ਬੈਂਕ ਜਾਂਦੀ ਹੈ। ਇਹ ਥਰੂਆਊਟ ਪੰਜਾਬ ਕਿਸੇ ਪਿੰਡ 'ਚ NRI ਕਹਿੰਦੇ ਜੀ ਅਸੀਂ 500 ਰੁਪਈਆ ਮਹੀਨੇ ਦਾ ਉਹਨਾਂ ਦੇ ਅਕਾਊਂਟ ਜਮ੍ਹਾਂ ਕਰਾਉਣਾ, ਕਿਸੇ ਜਗ੍ਹਾ 1000, ਥੋੜ੍ਹੀ ਜਿਹੀ ਵੇਰੀਏਸ਼ਨ ਸਿਚੁਏਸ਼ਨ 'ਤੇ ਡਿਪੈਂਡ ਕਰਕੇ ਵੀ ਹੋ ਜਾਂਦੀ ਆ। ਹੁਣ ਫੋਰ ਐਗਜ਼ਾਮਪਲ ਸਾਡੇ ਨਾਲ ਦੇ ਪਿੰਡ ਦੇ ਵਿੱਚ ਇੱਕ ਵਿਡੋ ਤਾਂ ਨਹੀਂ, ਉਹ ਡਿਵੋਰਸ ਕੀਤਾ ਹੋਇਆ, ਉਹ ਲੈਂਡਲੈਸ ਵਿਚਾਰੀ ਫੈਮਿਲੀ ਆ, ਲੇਡੀ ਹੈ, ਉਹਦੀਆਂ 3 ਲੜਕੀਆਂ, 3 ਚੋਂ 2 ਹੈਂਡੀਕੈਪ ਹੈ ਲੜਕੀਆਂ, ਜਾਇਦਾਦ ਕੋਈ ਨਹੀਂ, ਘਰ ਵਾਲਾ ਛੱਡ ਕੇ ਚਲਾ ਗਿਆ, 3 ਕੁੜੀਆਂ ਚੋਂ 2 ਹੈਂਡੀਕੈਪ ਹੈ, ਉਹ ਦਿਹਾੜੀਆਂ ਕਰਕੇ ਵੀ ਕਮਾਉਂਦੀ, ਬੱਚੇ ਵੀ ਸਾਂਭਦੀ, ਉਹਨੂੰ ਜਿਹੜਾ ਆ ਦੂਜਿਆਂ ਨਾਲੋਂ ਜ਼ਿਆਦਾ ਪੈਸਾ ਜਾਂਦਾ ਉਹ। ਸੋ ਜਿਹੜੀ ਹੈਲਪ ਹੈ ਉਹ ਮੋਸਟਲੀ ਕੇਸ ਬਾਏ ਕੇਸ, ਨੰਬਰ 1 ਤੇ ਜਿਵੇਂ ਪਹਿਲਾਂ ਕਿਹਾ ਵੀ ਅਸਲੀ ਲੋੜਵੰਦ ਫੈਮਿਲੀਆਂ ਨੂੰ ਆਇਡੈਂਟੀਫਾਈ ਕਰਨਾ ਬਿਗੇਸਟ ਚੈਲੇਂਜ ਹੈ, ਉਹ ਅਸੀਂ ਬਹੁਤ ਸਮੂਥਲੀ ਜਿਹੜਾ ਥਰੂ ਆਊਟ ਜਿਹੜੇ ਪਿੰਡ ਅਡਾਪਟ ਹੋਏ ਉਹਨਾਂ 'ਚ ਉਹ ਹੀ ਫੋਰਮੂਲਾ ਵਰਤੀ ਦਾ। ਐਗਜ਼ਾਮਪਲ ਜੇ ਕੋਈ ਵੀ ਸਰੋਤਾ ਕਹੇ ਵੀ ਅਸੀਂ ਜੀ ਮੇਰਾ ਪਿੰਡ ਹੈ ਪਰ ਮੈਂ ਪਿੰਡ ਕੱਟ ਜਾਂਦਾ, ਮੈਂ ਕਰਨਾ ਚਾਹੁੰਦਾ ਕੁਛ ਪਰ ਮੈਂ ਲੋੜਵੰਦ ਫੈਮਿਲੀਆਂ ਕਿਵੇਂ ਆਇਡੈਂਟੀਫਾਈ ਕਰਾਂਗਾ, ਸਾਡੇ ਜਿਹੜੇ ਵਲੰਟੀਅਰ ਨੇ ਉਹ ਟ੍ਰੇਨ ਨੇ, ਉਹ ਉਸ NRI ਦੇ ਪਿੰਡ ਦੇ ਵਿੱਚ ਕੰਟੈਕਟ ਕਰਨਗੇ, ਜਿਹਨੂੰ ਵੀ NRI ਕਹਿਣਗੇ ਜੀ ਮੇਰਾ ਕਜ਼ਨ ਹੈਗਾ ਜਾਂ ਸਾਡੇ ਕੋਈ ਪਿੰਡ ਦਾ ਪੰਚਾਇਤ ਮੈਂਬਰ ਮੈਨੂੰ ਜਾਣਦਾ, ਉਹਨਾਂ ਨਾਲ ਜਾ ਕੇ ਉਸੇ ਫੋਰਮੈਟ ਨਾਲ ਪਿੰਡ ਵਾਲੇ ਨੂੰ ਇਕੱਠੇ ਕਰਕੇ ਉਹਦੀ ਵੀਡੀਓ ਬਣਾਈ ਜਾਊਗੀ A-Z ਤੀਕਰ ਵੀ ਆਹ ਤੇਰੇ ਪਿੰਡ ਦੇ ਵਿੱਚ ਮੀਟਿੰਗ ਹੋਈ ਆ, ਕ੍ਰਾਈਟੀਰੀਆ ਅਨਾਊਂਸ ਕੀਤਾ ਗਿਆ ਔਰ ਫੈਮਿਲੀਆਂ ਦੀ ਲਿਸਟ ਬਣਾਈ ਗਈ ਆ, ਉਹਨਾਂ 'ਚੋਂ ਇੰਨੇ ਸਟੂਡੈਂਟ ਨੇ, ਇੰਨੇ ਵਿਡੋਜ਼ ਨੇ, ਇੰਨੇ ਐਲਡਰਲੀ ਨੇ, ਇੰਨੇ ਹੈਂਡੀਕੈਪ ਨੇ। ਸਿੰਘ ਸਾਹਿਬ ਸਾਡੇ ਨਾਲ ਸਕਾਲਰ ਜੁੜੇ ਹੋਏ ਨੇ ਜੀ, ਸਤਿ ਸ਼੍ਰੀ ਅਕਾਲ ਜੀ, ਫੋਨ ਕੱਟਿਆ ਗਿਆ। ਹਾਂਜੀ, ਸੋ ਉਹਦੇ 'ਚ ਜਿਹੜੀ ਵੀਡੀਓ ਫਿਰ ਬਣਾ ਕੇ NRI ਨੂੰ ਭੇਜਤੀ ਜਾਂਦੀ ਆ ਵੀ ਤੁਸੀਂ ਹੁਣ ਆਪਣਾ ਪਿੰਡ ਦੀ ਸਿਚੁਏਸ਼ਨ ਦੇਖ ਲਈ, ਲੋੜਵੰਦ ਫੈਮਿਲੀਆਂ ਦੇਖ ਲਈਆਂ, ਹਰੇਕ ਕੈਟਾਗਰੀ ਦੇਖ ਲਈਆਂ, ਇਹ ਤੁਸੀਂ ਡਿਸਾਈਡ ਕਰਨਾ ਵੀ ਕਿੰਨੀ ਹਿੰਮਤ ਹੈ ਔਰ ਕਿੰਨੀਆਂ ਫੈਮਿਲੀ ਦੀ ਹੈਲਪ ਕਰਨੀ ਹੈ। ਕਈ ਤਾਂ ਹੀ ਜਿਹੜਾ ਡੋਨਰ ਹੈ ਜਾਂ NRI ਉਹ ਕਹਿੰਦਾ ਜੀ ਮੈਂ ਸਿਰਫ ਵਿਡੋਜ਼ ਦੀ ਕਰਨੀ ਆ, ਕਈ ਵਾਰੀ ਆਉਂਦਾ ਜੀ ਮੈਂ ਐਜੂਕੇਸ਼ਨ ਦੀ ਕਰਨੀ ਹੈ। ਸੋ ਉਹਨਾਂ ਦਾ ਆਪਣਾ ਡਿਸੀਜ਼ਨ ਹੈ, ਉਹਨਾਂ ਦੇ ਪੈਸੇ ਆ, ਕਿਉਂਕਿ ਅਸੀਂ ਤਾਂ ਨਾ ਵਿੱਚੋਂ ਫੀਸ ਲੈਣੀ ਨਾ ਪੈਸਾ ਕੁਲੈਕਟ ਕਰਨਾ। ਅਤੇ ਉਹ ਕਈ ਹੁਣ ਇੱਕ ਐਗਜ਼ਾਮਪਲ ਹੈ ਜੀ, ਮੋਹਾਲੀ ਡਿਸਟ੍ਰਿਕਟ ਦੇ 4 ਪਿੰਡ ਜਿਹੜੇ ਹਿਮਾਚਲ ਦੇ ਨਾਲ ਲੱਗਦੇ ਆ, ਬਹੁਤ ਗਰੀਬ ਪਿੰਡ ਨੇ ਕੰਢੀ ਏਰੀਆ 'ਚ, ਉਹ ਆਪਣੇ ਇੱਕ NRI ਆਈਡਾਹੋ ਤੋਂ ਇੱਥੋਂ USA ਤੋਂ, ਉਹਨੇ ਇਕੱਲੇ ਨੇ 60 ਫੈਮਿਲੀਆਂ ਦੇ ਕਰੀਬ, ਉਹ ਫੈਮਿਲੀਆਂ ਕਈ ਵਾਰੀ ਫਲਕਚੁਏਟ ਕਰਦੀਆਂ ਕਿਉਂਕਿ ਐਵਰੀ 6 ਮੰਥ ਅਸੀਂ ਰੀਕੁਆਲੀਫਾਈ ਕਰੀਦਾ, ਕਿਸੇ ਦੀ ਲੋੜ ਘੱਟ ਜਾਂਦੀ ਆ ਜਾਂ ਅਨਫੋਰਚੁਨੇਟਲੀ ਡੈਥ ਹੋ ਗਈ ਉਹਨੂੰ ਕੱਟਣਾ, ਨਵੀਂ ਕਿਸੇ ਕੁਆਲੀਫਾਈਡ ਫੈਮਿਲੀ ਨੂੰ ਐਡ ਕਰਨਾ, ਉਹ 60 ਫੈਮਿਲੀਆਂ ਦੀ ਐਵਰੀ ਮੰਥ ਹੈਲਪ ਕਰਦਾ, ਉਹਦਾ ਆਪਣੇ ਪਿੰਡ ਵੀ ਨਹੀਂ ਹੈ। ਸਿੰਘ ਸਾਹਿਬ ਇੱਕ ਗੱਲ ਦੱਸੋ ਮੈਨੂੰ ਤੁਸੀਂ, ਜਿਵੇਂ ਕਿ ਤੁਸੀਂ ਬੱਚਿਆਂ ਨੂੰ ਕਹਿੰਦੇ ਹੋ ਐਜੂਕੇਸ਼ਨ ਹੈ, ਕਈ ਮਾਵਾਂ ਜਿਹੜੀਆਂ ਕਿ ਜਿਹੜੀਆਂ ਅਨਪੜ੍ਹ ਨੇ ਜਾਂ ਜਿਹੜੀਆਂ ਪੜ੍ਹੀਆਂ ਲਿਖੀਆਂ ਨੇ ਜਾਂ ਥੋੜ੍ਹੀਆਂ ਪੜ੍ਹੀਆਂ ਲਿਖੀਆਂ ਨੇ, ਕੁਝ ਇਸ ਤਰ੍ਹਾਂ ਨਹੀਂ ਹੁੰਦਾ ਕਿ ਤੁਸੀਂ ਉਹਨਾਂ ਨੂੰ ਕੋਈ ਇਸ ਤਰ੍ਹਾਂ ਦਾ ਮੁਹੱਈਆ ਕਰਾਓ ਕਿ ਉਹ ਸਿਲਾਈ ਸਿੱਖਣ ਅਤੇ ਕੱਪੜੇ ਲੋਕਾਂ ਦੇ ਸੀਨ ਉਹਨਾਂ ਨੂੰ ਆਪ ਰੁਜ਼ਗਾਰ ਦੇ ਉੱਤੇ ਲਗਾਓ, ਇਸ ਤਰ੍ਹਾਂ ਦਾ ਵੀ ਤੁਸੀਂ ਕੁਛ ਕਰਦੇ ਹੋ? ਹਾਂਜੀ, ਜਿਵੇਂ ਮੈਂ ਕਿਹਾ ਜੀ, ਦੇਖੋ ਬਰੋਡਲੀ ਜੇ ਮੈਂ ਰੀਵਿਜ਼ਿਟ ਕਰਾਂ, ਸਾਡਾ ਜਿਹੜਾ ਮਿਸ਼ਨ ਹੈ ਉਹਦੇ 'ਚ ਹੈਗਾ ਵੀ ਹਿਊਮਨ ਡਿਵੈਲਪਮੈਂਟ ਨੰਬਰ 1 ਪ੍ਰਾਇਓਰਟੀ, ਕਮਿਊਨਿਟੀ ਡਿਵੈਲਪਮੈਂਟ ਨੰਬਰ 2 ਪ੍ਰਾਇਓਰਟੀ। ਨਾ ਹਿਊਮਨ ਡਿਵੈਲਪਮੈਂਟ ਜਿਹੜੀ ਉਹ 2 ਪਾਰਟ ਨੇ, ਇੱਕ ਤਾਂ ਜਿਹੜਾ ਹੈਗਾ ਵੀ ਡੇ ਟੂ ਡੇ ਉਹਨਾਂ ਨੂੰ ਸੁੱਖ ਦਾ ਸਾਹ ਦੇਣਾ, ਸੈਕਿੰਡ ਹੈਗਾ ਉਹਨਾਂ ਨੂੰ ਆਪਣੇ ਪੈਰੀਂ ਖੜ੍ਹੇ ਕਰਨਾ। ਪੈਰੀਂ ਖੜ੍ਹੇ ਕਰਨ ਦੇ ਵਿੱਚ ਤਾਂ ਐਜੂਕੇਸ਼ਨ ਤਾਂ ਯੰਗਸਟਰ ਲਈ ਹੋ ਗਈ, ਪਰ ਜਿਹੜੇ ਦੂਜੇ ਨੇ ਜਿਹੜਾ ਸਵਾਲ ਤੁਸੀਂ ਕੀਤਾ ਉਹਨਾਂ ਨੂੰ ਕਿਵੇਂ ਕਰਨਾ, ਉਹ ਫਿਰ ਜਿਹੜਾ ਅਸੀਂ ਆਪਣਾ ਘਰ ਕਨਵਰਟ ਕੀਤਾ ਟੋਟਲੀ ਲਰਨਿੰਗ ਅਤੇ ਆਪਣਾ ਟ੍ਰੇਨਿੰਗ ਅਤੇ ਸਰਵਿਸ ਸੈਂਟਰ, ਉਹਦੇ 'ਚ ਸਾਡਾ ਬੈਚ ਪਹਿਲਾ ਜਿਹੜਾ ਸੀ ਨਵੰਬਰ ਪਿਛਲੇ ਸਾਲ, ਉਹ 35 ਲੇਡੀਜ਼ ਦਾ ਕੰਪਲੀਟ ਹੋਇਆ ਆਫਟਰ 30 ਦੇ ਟ੍ਰੇਨਿੰਗ, ਉਹ ਸੀਗਾ ਜੀ ਸਟਿਚਿੰਗ ਐਂਡ ਲੇਡੀ ਡਰੈਸ ਡਿਜ਼ਾਈਨ ਸਕਿੱਲ ਟ੍ਰੇਨਿੰਗ।
क्या बात है। ਸਾਡੇ ਨੇੜੇ ਤੇੜੇ ਦੇ ਪਿੰਡਾਂ ਚੋਂ ਉਹ ਕੋਈ ਤਕਰੀਬਨ ਜਿਵੇਂ ਕਿਹਾ ਵੀ 35 ਲੇਡੀ ਜਿਹੜੀਆਂ ਉਹਨਾਂ ਨੇ ਅਟੈਂਡ ਕੀਤਾ। 30 ਦਿਨ ਉਹਨਾਂ ਦੀ ਡੇਲੀ ਟ੍ਰੇਨਿੰਗ ਚੱਲਦੀ ਰਹੀ। ਫਾਈਨਲ ਉਹਨਾਂ ਦਾ ਹੁਸ਼ਿਆਰਪੁਰ ਜਾ ਕੇ ਟੈਸਟ ਹੋਇਆ, ਇੰਸਟੀਚਿਊਟ ਜਿਹੜੀ ਟ੍ਰੇਨਿੰਗ ਦੇ ਰਹੇ ਸੀ ਉਹਨਾਂ ਦੇ ਹੈੱਡਕੁਆਰਟਰ ਦੇ ਵਿੱਚ। ਜੀ ਜਿਹਨੋਂ ਪੈਸਟ ਹੁਣ ਉਹਨਾਂ ਨੂੰ ਕਈ ਫੈਸਿਲਿਟੀ ਗਵਰਨਮੈਂਟ ਵੱਲੋਂ ਬੈਂਕ ਵੱਲੋਂ ਵੀ ਅਵੇਲੇਬਲ ਹੈਗੀਆਂ ਕਿ ਦੇ ਆਰ ਸਰਟੀਫਾਈਡ ਇਨ ਦੈਟ ਟ੍ਰੇਨਿੰਗ। ਸੋ ਜੀ ਯੈਸ, ਤੇ ਉਹ ਹੋਇਆ। ਉਦੋਂ ਬਾਅਦ ਆ ਸੈਕੰਡ ਜਿਹੜਾ ਫਿਰ ਅਸੀਂ ਸਕਿੱਲ ਦੀ ਟ੍ਰੇਨਿੰਗ ਦਿੱਤੀ ਉਸੇ ਆਪਣੇ ਟ੍ਰੇਨਿੰਗ ਸੈਂਟਰ 'ਚ ਹੀ, ਉਹ ਜ਼ਿਮੀਂਦਾਰਾਂ ਲਈ, ਉਹਦੇ ਲਈ ਡੇਅਰੀ ਫਾਰਮਿੰਗ ਦੀ ਸੀ। ਉਹ 10 ਦਿਨ ਦਾ ਸਿਰਫ ਟ੍ਰੇਨਿੰਗ ਕੋਰਸ ਸੀ, ਅਗੇਨ ਸਕਿੱਲ ਡਿਵੈਲਪਮੈਂਟ ਪ੍ਰੋਗਰਾਮ ਥੱਲੇ। ਤੇ ਉਹ 10 ਦਿਨ ਵੀ ਕੰਪਲੀਟ ਹੋ ਗਏ ਉਹ ਫਰਵਰੀ 'ਚ। ਕਰੰਟਲੀ ਐਸ ਆਪਣੇ ਮੰਡੇ ਤੋਂ ਸ਼ੁਰੂ ਹੋਇਆ ਬੇਸਿਕ ਕੰਪਿਊਟਰ ਟ੍ਰੇਨਿੰਗ ਦਾ, ਉਹਦੇ ਬੜੇ ਯੰਗਸਟਰ ਬੱਚੇ ਜਿਹੜੇ ਆ ਉਹ ਅਟੈਂਡ ਕਰ ਰਹੇ ਨੇ, ਆਉਂਦੇ ਨੇ। ਅਸੀਂ ਉੱਥੇ ਆਪਣੇ ਸੈਂਟਰ ਦੇ ਵਿੱਚ ਲੈਪਟਾਪ, ਜਿਹੜਾ ਹਾਈ ਸਪੀਡ ਇੰਟਰਨੈਟ ਕਨੈਕਸ਼ਨ ਸਾਡੇ ਹੈਗਾ, ਵਾਈਫਾਈ ਅਸੀਂ ਪਿੰਡ 'ਚ ਪ੍ਰੋਵਾਈਡ ਕਰ ਰਹੇ ਹਾਂ। ਤੇ ਉਹ ਜਿਹੜੇ ਲੈਪਟਾਪ ਹੈ, ਇੰਟਰਨੈਟ ਕਨੈਕਟਰ ਨੇ, ਉਹਨਾਂ ਨੂੰ ਬੇਸਿਕ ਕੰਪਿਊਟਰ ਟ੍ਰੇਨਿੰਗ ਉਹਨਾਂ ਦੀ ਚੱਲ ਰਹੀ ਆ ਐਸ ਸਪੈਸ਼ਲੀ ਮੰਡੇ ਤੋਂ। ਸੋ ਟ੍ਰੇਨਿੰਗ ਜਿਹੜੀ ਲਗਾਤਾਰ ਕੋਈ ਨਾ ਕੋਈ ਨਾ ਕੋਈ ਨਾ ਕੋਈ ਉਹ ਚੱਲੀ ਜਾ ਰਹੀ ਆ। ਤੇ ਉਹ ਕਹਿਣ ਦਾ ਮਤਲਬ ਇਹ, ਜਿਹੜੀਆਂ ਪਿੰਡਾਂ ਦੀਆਂ ਫੈਮਲੀਆਂ ਆ, ਜੇ ਉਹ ਲੇਡੀ ਦੇ ਕੱਪੜੇ ਸੀਨੇ ਸਿੱਖਦੀਆਂ ਉਹਨਾਂ ਦੀ ਸਕਿੱਲ ਉਹ ਹੋ ਗਈ, ਜੇ ਛੋਟਾ ਜ਼ਿਮੀਂਦਾਰ ਹੈ ਡੇਅਰੀ ਪਾਲਣਾ ਚਾਹੁੰਦਾ ਉਹਦੀ ਉਹ ਹੋ ਗਈ। ਤੇ ਸੋ ਬਿਲਕੁਲ ਜੀ, ਜਿਹੜਾ ਸਾਡਾ ਸਪਾਲ ਹੈ ਉਹ ਤੇ ਬੜਾ ਫੋਕਸ ਹੈ, ਕਿਉਂਕਿ ਅਪਲਿਫਟ ਤੇ ਤਾਂ ਹੀ ਹੋਣਾ ਨਾ। ਸਿੰਘ ਸਾਹਿਬ ਇੱਕ ਗੱਲ ਦੱਸੋ ਕਿ ਤੁਸੀਂ ਤਾਂ ਚਲੋ ਆਪਣਾ ਘਰ ਦੇ ਦਿੱਤਾ, ਤੁਹਾਡੇ ਪਿੰਡ ਦੇ ਵਿੱਚ ਸੀ, ਤੁਸੀਂ ਉਹਨੂੰ ਸੈਂਟਰ ਬਣਾ ਦਿੱਤਾ, ਕੀ ਜਿਹੜੇ ਤੁਹਾਡੇ ਨਾਲ ਜੁੜੇ ਹੋਏ ਨੇ ਔਰ ਜਿਨ੍ਹਾਂ ਨੇ ਆਪਣੇ ਆਪਣੇ ਪਿੰਡ ਅਡਾਪਟ ਕੀਤੇ ਹੋਏ, ਕਿ ਉੱਥੇ ਵੀ ਇਹ ਜੀ ਫੈਸਿਲਿਟੀ ਹੈਗੀ ਹੈ? ਦੇਖੋ ਇਹ ਜਿਹੜਾ ਸਾਡਾ ਜਿਹੜਾ ਕਈ ਸਾਲ ਤੇ ਚੱਲਿਆ ਹੈਗਾ, ਜਿਹੜਾ ਹਿਊਮਨ ਡਿਵੈਲਪਮੈਂਟ ਦਾ ਪਹਿਲਾ ਪਾਰਟ ਸੀਗਾ ਵੀ ਲੋੜਵੰਦ ਬੰਦਾਂ ਦਾ ਹੱਥ ਫੜੋ, ਉਹਨਾਂ ਨੂੰ ਸੁੱਖ ਦਾ ਸਾਹ ਦਵਾਓ, ਉਹ ਸਾਡਾ ਫੋਕਸ ਰਿਹਾ ਕੋਈ 4 ਸਾਲ। ਸਿੰਘ ਸਾਹਿਬ ਸਾਡੇ ਨਾਲ ਇੱਕ ਕਾਲਰ ਜੁੜੇ ਹੋਏ ਨੇ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਮੇਰੇ ਨਾਮ ਅਮਨ ਬੋਲਦੀ ਆ, ਐਂਡ ਆਈ ਐਮ ਵਾਚਿੰਗ ਦ ਇੰਟਰਵਿਊ ਵਿਦ ਬਪਿੰਦਰ ਹੰਡਾ ਫਾਰ ਫਰੈਂਡਸ ਐਟ ਪੰਜਾਬ। ਹਾਂਜੀ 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 ਤਾਂ ਮੈਂ ਇੱਕ ਕੁਐਸਚਨ ਹੈ ਕਿ ਸੀ ਉਹਨਾਂ ਦੇ ਵਾਸਤੇ ਕਿ ਹਾਂਜੀ ਉਹ ਸੁਣ ਰਹੇ ਨੇ, ਤੁਸੀਂ ਦੱਸੋ। ਓਕੇ, ਮੈਂ ਕਹਿਣਾ ਸੀ ਇਹਨੇ ਇਨਸਪਾਇਰ ਹੀ ਨੇ ਨਾ, ਤਾਂ ਆਪਾਂ ਜਿੱਦਾਂ ਇਮੀਗ੍ਰੇਟ ਕੀਤਾ ਸੀ ਵਨ ਵੀ ਵਰ ਯੰਗਰ ਟੂ ਅਮਰੀਕਾ, ਪਰ ਉਹ ਕਿੱਦਾਂ ਇੰਸਪੀਰੇਸ਼ਨ ਰੱਖਦੇ ਆ ਜਿੱਦਾਂ ਯੰਗਰ ਜਨਰੇਸ਼ਨ ਵਾਸਤੇ, ਬਿਕਾਜ਼ ਦਿਸ ਇਜ਼ ਸੋ ਇੰਸਪਾਇਰਿੰਗ ਰਾਈਟ, ਐਂਡ ਸਾਡੀ ਜਨਰੇਸ਼ਨ ਵਰ ਸੋ ਫਾਰ ਰਿਮੂਵਡ, ਵੈਰੀ ਹਾਊ ਗੁੱਡ, ਡਸ ਹੀ ਕੀਪ ਦ ਯੰਗਰ ਜਨਰੇਸ਼ਨ ਇੰਸਪਾਇਰਡ ਜੀ ਟੂ ਯੂ ਨੋ ਕਨੈਕਟ ਕਰੇ ਨੋ ਇੰਡੀਆ ਦੇ ਨਾਲ। ਜੀ ਸ਼ੁਕਰੀਆ ਤੁਹਾਡਾ ਕੁਐਸਚਨ ਪੁੱਛਣ ਦਾ, ਤੇ ਤੁਸੀਂ ਕਿੱਥੋਂ ਬੋਲ ਰਹੇ ਹੋ ਜੀ? ਸ਼ਿਕਾਗੋ ਤੋਂ। ਓਕੇ ਜੀ, ਥੈਂਕ ਯੂ ਜੀ। ਥੈਂਕ ਯੂ ਜੀ, ਥੈਂਕ ਯੂ, ਵੈਰੀ ਗੁੱਡ ਕੁਐਸਚਨ। ਉਹਦੇ 'ਚ ਦੇਖੋ ਜਿਹੜੀ ਸਾਡੀ ਮੇਰੀ ਆਪਣੀ ਫੈਮਿਲੀ ਆ, ਮੇਰੇ ਨੀਸ ਭਾਣਜੇ ਅਤੇ ਆਪਣੇ ਭਾਣਜੀਆਂ, ਟੋਟਲ ਲਾ ਕੇ 13 ਸਾਡੇ ਬੱਚੇ ਨੇ ਜਿਹੜੇ ਇੱਥੇ ਜੰਮੇ ਨੇ, ਇੱਥੇ ਪੜ੍ਹੇ ਨੇ ਅਤੇ ਹੁਣ ਉਹ ਜੋਬਸ ਕਰ ਰਹੇ। ਐਵਰੀ ਵਨ ਆਫ ਦੈਮ $50 ਪਰ ਮੰਥ ਜਿਹੜਾ ਆ ਇਸ ਫਾਊਂਡੇਸ਼ਨ ਲਈ, ਆਪਣਾ ਜਿਹੜਾ ਸਾਡਾ ਕਲਸਟਰ ਹੈ ਉਹਦੇ 'ਚ ਉਹ ਡੋਨੇਟ ਕਰਦੇ ਨੇ। ਔਰ ਉਹਦਾ ਪਰਪਸ ਵੀ ਇਹ ਸੀ, ਨੰਬਰ 1 ਵੀ ਇੱਕ ਤੇ ਥੋੜ੍ਹੀ ਜਿਹੀ ਜਿਹੜੀ ਗਿਵਿੰਗ ਦੀ ਹੈਬਿਟ ਹੈ ਨਾ, ਵੀ ਕਾਈਂਡਨੈਸ ਕਮਸ, ਵੀ ਉਹ ਜ਼ਰੂਰ ਲਰਨ ਕਰੋ ਯੰਗ ਏਜ ਦੇ ਵਿੱਚ, ਟੂ ਗਿਵ ਬੈਕ ਟੂ ਦਾ ਸੋਸਾਇਟੀ, ਪਰ ਗਿਵ ਬੈਕ ਟੂ ਯੂਅਰ ਰੂਟਸ। ਹੁਣ ਉਹ ਸਾਰੇ ਦੇ ਸਾਰੇ ਬੜੇ ਕਨੈਕਟਡ ਨੇ। ਮੇਰਾ ਸਭ ਤੋਂ ਵੱਡਾ ਜਿਹੜਾ ਭਤੀਜਾ ਹੈਗਾ ਉਹ ਪ੍ਰਿੰਸੀਪਲ ਹੈ ਮਿਡਲ ਸਕੂਲ 'ਚ ਇੱਥੇ ਸ਼ਿਕਾਗੋ ਏਰੀਏ 'ਚ। ਉਹ ਮੈਨੂੰ ਹੁਣ ਕਹੇ ਵੀ ਕਹਿੰਦੇ, ਚਾਚਾ ਜੀ ਜਦੋਂ ਤੁਸੀਂ ਨੈਕਸਟ ਟਾਈਮ ਗਏ ਮੈਂ ਤੁਹਾਡੇ ਨਾਲ ਪਿੰਡ ਜਾਣਾ, ਮੈਂ ਉੱਥੇ ਦੇਖਣਾ ਬੱਚੇ ਕਿਵੇਂ ਪੜ੍ਹ ਰਹੇ ਨੇ, ਕਿਵੇਂ ਟ੍ਰੇਨਿੰਗ ਲੈਂਦੇ। ਮੇਰਾ ਕਹਿਣ ਦਾ ਮਤਲਬ ਵੀ ਦੇ ਹੈਵ ਮੱਚ ਬੈਟਰ ਇੰਟਰਸਟ ਨਾਉ, ਮੱਚ ਹਾਇਰ ਲੈਵਲ ਇੰਟਰਸਟ ਦੈਨ ਐਵਰ ਬਿਫੋਰ, ਕਿਉਂਕਿ ਉਹ ਆਪ ਇਨਵੋਲਵਡ ਹੈ ਉਹਨਾਂ ਦੀ ਨੈਚੁਰਲੀ। ਮੈਂ ਤਾਂ ਕਿਹਾ ਵੀਰੇ ਅਸਲ ਹੁੰਦਾ ਵੀ ਹੁਣ ਕਮਾਈ ਦੇ ਵਿੱਚੋਂ ਥੋੜਾ ਹਿੱਸਾ ਜਾਂਦਾ ਨਾ ਨੈਚੁਰਲੀ ਉਹਦੇ ਨਾਲ, ਦਸਵੰਧ ਕੱਢਦੇ ਆ ਆਪਾਂ। ਹਾਂਜੀ ਹਾਂਜੀ, ਉਹ ਵੀ ਪਰਪਸ ਸਾਡਾ ਹੈਗਾ ਵੀ ਯੰਗਸਟਰ ਨੂੰ ਜਿਹੜਾ ਆ ਨਾਲ ਕਨੈਕਟ ਕਰਕੇ ਰੱਖਣਾ, ਤਾਂ ਕਿ ਦੇ ਡੋਨਟ ਫੋਰਗੇਟ ਦੇਅਰ ਰੂਟਸ ਐਂਡ ਮੋਰ ਓਵਰ ਦੇ ਫੀਲ ਗੁੱਡ ਅਬਾਊਟ ਦੈਟ। ਜੀ ਜੀ, ਤਾਂ ਆਪਾਂ ਉਹ ਗੱਲ ਕਰ ਰਹੇ ਸੀਗੇ ਸਿੰਘ ਸਾਹਿਬ, ਕਿ ਦੂਜੇ ਪਿੰਡਾਂ ਦੇ ਵਿੱਚ ਵੀ ਉਹ ਸਹੂਲਤ ਹੈਗੀ ਹੈ ਕਿ ਕਿਸੇ ਨੇ ਆਪਣਾ ਘਰ ਦਿੱਤਾ ਹੋਇਆ, ਉੱਥੇ ਫੈਸਿਲਿਟੀਜ਼ ਬਣੀਆਂ ਹੋਈਆਂ ਨੇ? ਦੇਖੋ ਇਹ ਜਿਹੜਾ ਸਾਡਾ ਆ ਨਾ, ਜਿਹਦੇ ਪਿੰਡ ਅਸੀਂ ਆਪਣਾ ਘਰ ਐਡਵੋਕੇਟ ਕਰਕੇ ਟ੍ਰੇਨਿੰਗ ਸੈਂਟਰ ਬਣਾਇਆ, ਉਹਨੂੰ ਮੈਂ ਕਰ ਰਿਹਾ ਟੈਸਟ ਮਾਡਲ। ਜਿੱਦਾਂ ਪਹਿਲਾਂ ਟੈਸਟ ਕੀਤਾ ਸੀ ਗਰੀਬ ਲੋਕਾਂ ਦੀ ਹੈਲਪ ਕਰਨੀ 6 ਸਾਲ ਪਹਿਲਾਂ, ਇਹ ਜਿਹੜਾ ਟੈਸਟ ਹੈ ਇਹਦੀ ਕੋਈ ਫਾਈਨਲ ਹੋ ਜਾਏਗਾ 2-3 ਮਹੀਨੇ ਬਾਅਦ। ਰਿਪੋਰਟ ਅਸੀਂ ਲਿਖਦੇ ਹਰ ਇੱਕ ਪ੍ਰਾਜੈਕਟ ਦੀ, ਤਾਂ ਕਿ ਕਿਸੇ ਨਵੇਂ NRI ਨੇ ਕਰਨਾ ਹੋਵੇ ਤੇ ਉਹਨੂੰ ਪ੍ਰੋਟੋਟਾਈਪ ਮਿਲਿਆ ਹੋਇਆ।
ਤੇ ਇਹ ਜਿਸ ਵੇਲੇ ਕੰਪਲੀਟ ਹੋ ਗਿਆ ਫਿਰ ਪਤਾ ਲੱਗੇਗਾ ਵੀ ਹੋਰ ਵੀ ਕਈ NRI ਆ ਜਿਹੜਾ ਨੇ ਆਪਣੇ ਘਰ ਵਿਹਲੇ ਆ ਇਸ ਪਾਸੇ ਲਾਉਣਾ ਚਾਹੁੰਦੇ ਕਿ ਨਹੀਂ ਲਾਉਂਦੇ। ਇੱਕ ਜ਼ਰੂਰ ਐਗਜ਼ਾਮਪਲ ਹੋਰ ਹੋਈ ਆ, ਚੱਠੇ ਸੇਖਵਾਂ ਪਿੰਡ ਹੈ ਸੰਗਰੂਰ ਦੇ ਕੋਲ ਜੀ, ਥੋੜ੍ਹੇ ਜਿਹੇ ਕਿਲੋਮੀਟਰ ਦੂਰ, ਉੱਥੇ ਦੇ ਸਾਡੇ ਡਾਕਟਰ ਸਾਹਿਬ ਨੇ ਡਾਕਟਰ ਅੰਮ੍ਰਿਤ ਸਿੰਘ ਕੈਲੀਫੋਰਨੀਆ ਕਾਰਡੀਓਲੋਜਿਸਟ, ਬੜੇ ਲੋਕ ਜਾਣਦੇ ਨੇ ਉਹਨਾਂ ਨੂੰ, ਉਹਨਾਂ ਨੇ ਮੈਨੂੰ ਇਹ ਕਿਹਾ ਵੀ ਇੱਕ ਪ੍ਰੋਜੈਕਟ ਬਣਾਓ ਵੀ ਮੈਂ ਮਾਰਜਨਲ ਫਾਰਮਰ ਦਾ ਹੈਲਪ ਕਰਨੀ ਆ ਫੋਕਸ ਕਰਕੇ, ਇਨ ਐਡੀਸ਼ਨ ਟੂ ਗਰੀਬ ਲੋਕਾਂ ਦੀ ਤਾਂ ਹੋ ਹੀ ਰਹੀ ਹੈ। ਅਤੇ ਉਹ ਫਿਰ ਅਸੀਂ ਇਹ ਬਣਾਇਆ ਜੀ 5 acres ਤੋਂ ਥੱਲੇ ਵਾਲਾ ਜ਼ਿਮੀਂਦਾਰ ਜਿਹਦੇ ਕੋਲ ਟਰੈਕਟਰ ਨਹੀਂ ਹੈ, ਔਰ ਸਿੰਘ ਸਾਹਿਬ ਹਾਂਜੀ hello yeah this is ji there's a the program there haan ji for the tv haan ji dasso tusi ki kehna chahnde ho main chahna ehi ha ve ke kis tarah na karde ne ji zarur eh tusi sun rahe ho inna nu ki bhi eh pind adopt karke te ਤੁਸੀਂ ਵੀ ਆਪਣਾ ਕਰ ਸਕਦੇ ਹੋ, ਤੁਸੀਂ ਦੱਸੋਗੇ ਇਹਨਾਂ ਨੂੰ ਜੀ ਸਿੰਘ ਸਾਹਿਬ ਕੀ ਕਹਿਣਾ ਚਾਹੁੰਦੇ ਨੇ? ਹਾਂਜੀ ਚਾਹੀਦੇ ਮਹੀਨੇ ਦੇ ਦੇਣੇ ਨੂੰ ਜਪਨ ਟਾਪ ਕਰਨ ਭਾਈ ਸਾਹਿਬ, ਉਹਦਾ ਆਂਸਰ ਇਹ ਹੈ ਜੀ ਦੇਖੋ ਉੱਥੇ ਭਾਵੇਂ $10 ਹੀ ਮਹੀਨੇ ਦੇ ਹੋਣ, ਚਾਹੇ $50 ਹੋਣ, ਚਾਹੇ $100 ਹੈ, ਕਿੰਨੇ ਪੈਸੇ ਚਾਹੀਦੇ ਹੈ ਹਰੇਕ ਮਹੀਨੇ ਦੇਣੇ ਨੂੰ ਉਹ ਤੁਸੀਂ ਦੇਖੋ ਜਿੰਨੀਆਂ ਫੈਮਲੀਆਂ ਤੁਸੀਂ ਚਾਹੋਗੇ, ਤੁਸੀਂ ਇੱਕ ਫੈਮਲੀ ਦੀ ਹੈਲਪ ਕਰਨੀ ਚਾਹੁੰਦੇ ਹੋ, 5 ਦੀਆਂ ਕਰਨੀ ਚਾਹੁੰਦੇ ਹੋ, 10 ਕਰਨੇ, ਉਹ ਤੁਸੀਂ ਆਪ ਡਿਸਾਈਡ ਕਰਨਾ ਵੀ ਕਿੰਨੀ ਹਿੰਮਤ ਤੁਸੀਂ ਹਰੇਕ ਮਹੀਨੇ ਇਸ ਪਾਸੇ ਲਾਉਣੀ ਆ। ਸਿੰਘ ਸਾਹਿਬ ਇਹ ਕਹਿ ਰਹੇ ਨੇ ਕਿ ਇਹ ਤੁਸੀਂ ਡਿਸਾਈਡ ਕਰੋ ਕਿ ਤੁਸੀਂ ਕਿੰਨੇ ਫੈਮਲੀਆਂ ਦੀ ਮਦਦ ਕਰਨਾ ਚਾਹੁੰਦੇ ਹੋ, ਇੱਕ ਫੈਮਲੀ ਦੀ, 2 ਫੈਮਲੀ ਦੀ, ਇਹ ਤੁਹਾਡੇ ਉੱਤੇ ਹੈਗਾ। ਨਹੀਂ ਉਹ ਤਾਂ ਠੀਕ ਹੈ ਤੁਹਾਡੀ ਗੱਲ, ਮੈਂ ਮੰਨਦਾ ਹਾਂ, ਮੈਂ ਗਰੀਬਾਂ ਦੀ ਚਾਹੁੰਦਾ ਹੈਲਪ ਕਰਨੀ। ਹੈਲਪ ਗਰੀਬਾਂ ਦੀ ਜਾਂਦੀ ਆ ਜੀ, ਅਸੀਂ ਦੂਜੇ ਤਾਂ ਜਿਹੜੇ ਪਹਿਲੇ ਰੱਜੇ ਪੁੱਜੇ ਆ ਉਹਨਾਂ ਨਾਲ, ਸਾਡਾ ਤਾਂ ਕ੍ਰਾਈਟੇਰੀਆ ਜਿਹੜਾ ਫੋਕਸ ਉਹ ਤਾਂ ਗਰੀਬ ਫੈਮਲੀਆਂ ਦਾ ਹੀ ਆ ਸਿਰਫ ਜੀ। ਇਹ ਹੈਲਪ ਸਿੰਘ ਸਾਹਿਬ ਕਹਿੰਦੇ ਗਰੀਬਾਂ ਦੀ ਹੋਈ ਹੈਗੀ ਹੈ, ਤੇ ਤੁਸੀਂ ਇਹਨਾਂ ਨੂੰ ਇਹਨਾਂ ਦੀ ਗੂਗਲ ਕਰਕੇ ਫਰੈਂਡਸ ਆਫ ਪੰਜਾਬ ਫਾਊਂਡੇਸ਼ਨ ਦੇ ਉੱਤੇ ਜਾ ਕੇ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ, ਤੇ ਥੋੜੀ ਦੇਰ ਬਾਅਦ ਤੁਹਾਨੂੰ ਅਸੀਂ ਇਹਨਾਂ ਦਾ ਨੰਬਰ ਵੀ ਦੇ ਦਿੰਦੇ ਹੈਗੇ ਆ। ਸ਼ੁਕਰੀਆ ਕਾਲ ਕਰਨ ਵਾਸਤੇ ਤੁਹਾਡਾ। ਸਿੰਘ ਸਾਹਿਬ ਲੈਂਦੇ ਹਾਂ ਇੱਕ ਛੋਟਾ ਜਿਹਾ ਬ੍ਰੇਕ, ਬ੍ਰੇਕ ਤੋਂ ਬਾਅਦ ਮਿਲਦੇ ਹੈਗੇ। ਬ੍ਰੇਕ ਤੋਂ ਬਾਅਦ ਫਿਰ ਤੁਹਾਡਾ ਸਵਾਗਤ ਕਰਦੇ ਹਾਂ ਅਸੀਂ ਟਾਕ ਟਾਈਮ ਦੇ ਵਿੱਚ। ਅਸੀਂ ਗੱਲ ਕਰ ਰਹੇ ਹਾਂ ਸਰਦਾਰ ਭੁਪਿੰਦਰ ਸਿੰਘ ਹੁੰਦਲ ਜੀ ਨਾਲ, ਜਿਨ੍ਹਾਂ ਨੇ ਕਿ ਇੱਕ ਇਹੋ ਜਿਹੀ ਮਿਸਾਲ ਲੈ ਕੇ ਤੁਰੇ ਨੇ। ਔਰ ਇਹਨਾਂ ਦੇ ਨਾਲ ਤੁਸੀਂ ਕਿੰਨੇ ਸ਼ਖਸ ਸੀਗੇ ਜਦੋਂ ਤੁਸੀਂ ਇਹ ਕੰਮ ਸ਼ੁਰੂ ਕੀਤਾ, ਕਿੰਨੇ ਬੰਦੇ ਸੀਗੇ ਸਿੰਘ ਸਾਹਿਬ? ਪਹਿਲੇ ਤਾਂ ਜਿਵੇਂ ਦੱਸਿਆ ਵੀ ਪਹਿਲੇ ਤਾਂ ਪਲੈਨਿੰਗ ਲਈ ਜਾਂ ਇਸ ਆਈਡੀਆ ਲਈ ਤਾਂ ਅਸੀਂ ਕੋਈ 10-12 ਦੇ ਕਰੀਬ ਸੀਗੇ। 10-12 ਸੀ ਹਾਂਜੀ, ਪਰ ਜਿਵੇਂ ਹੁਣ ਫਿਰ ਨੈਚੁਰਲੀ ਮੈਂ ਆਪਣਾ ਪਿੰਡ, ਆਪਣੀ ਸਾਡੀ ਫੈਮਿਲੀ ਵੱਡੀ ਆ, ਅਸੀਂ ਆਪਣੇ ਪਿੰਡ ਤੋਂ ਸ਼ੁਰੂ ਕੀਤਾ, ਅਤੇ ਹੁਣ ਸਾਡਾ ਜਿਹੜਾ ਕਲੈਸਟਰ ਹੈ ਨੰਬਰ 1 ਜੇ ਝੱਟ ਪਿੰਡ ਨੇ ਉਹਦੇ 'ਚ ਤਕਰੀਬਨ 20 NRI ਇਨਵੋਲਵ ਨੇ। ਕਈ ਬਿਲਕੁਲ ਛੋਟੇ ਲੈਵਲ ਤੇ ਹੈਲਪ ਕਰ ਰਿਹਾ, ਵੱਡੇ ਤੇ ਕਰ ਰਿਹਾ, ਐਵਰੀ ਹੈਲਪ ਇਜ਼ ਅ ਹੈਲਪ। ਇਹ ਹੁਣ ਤੁਹਾਡੇ ਨਾਲ ਕਿੰਨੇ ਬੰਦੇ ਹੋਰ ਜੁੜ ਗਏ ਹੈਗੇ ਨੇ ਟੋਟਲ? ਓਵਰਆਲ ਜਿਹੜੇ ਕੈਨੇਡਾ ਅਮਰੀਕਾ ਚੋਂ ਕੋਈ 100 ਦੇ ਕਰੀਬ ਨੇ NRI ਜਿਹੜੇ ਬੰਦਾ ਤੁਹਾਡੇ ਨਾਲ ਜੁੜ ਗਿਆ। ਹਾਂਜੀ, ਤੇ ਤੁਹਾਡੇ ਵਲੰਟੀਅਰ ਜਿਹੜੇ ਇਹ ਪੰਜਾਬ 'ਚ ਨੇ ਜਿਹੜੇ ਕਿ ਜਾ ਕੇ ਦੇਖਦੇ ਨੇ ਕਿ ਜੋ ਵੀ ਸ਼ਖਸ ਆਪਣਾ ਪੈਸਾ ਭੇਜਦਾ ਉੱਥੇ ਉਹ ਸਹੀ ਜਗ੍ਹਾ ਤੇ ਇਸਤੇਮਾਲ ਹੋ ਰਿਹਾ ਕਿ ਨਹੀਂ ਹੋ ਰਿਹਾ, ਉਹ ਪੇਡ ਨੇ ਕਿ ਉਹ ਵਲੰਟਰੀ ਹੀ ਕਰਦੇ ਨੇ? ਪਹਿਲੀ ਤਾਂ ਜੀ ਇੰਡੀਆ ਤੋਂ ਜੁੜੇ। ਹਾਂ, ਪਹਿਲੀ ਤਾਂ ਮੈਂ ਗੱਲ ਕਲੈਰੀਫਾਈ ਕਰਾਂ ਵੀ ਪੈਸਾ ਕਿਸੇ ਨੇ ਮਿਡਲ ਮੈਨ ਨੇ ਨਹੀਂ ਫੜਾਉਣਾ, ਉਹ NRI ਨੇ ਆਪ ਹੀ ਆਪਣੇ ਅਕਾਊਂਟ ਚੋਂ ਜਾਂ ਆਪਣੇ ਕਿਸੇ ਰਿਸ਼ਤੇਦਾਰ ਦੇ ਅਕਾਊਂਟ ਚੋਂ ਮੰਥਲੀ ਦੇਣਾ ਜਿਹਦੀ ਵੀ ਹੈਲਪ ਆਉਣੀ ਆ। ਸੋ ਮਿਡਲ ਮੈਨ ਤਾਂ ਹੈ ਹੀ ਕੋਈ ਨਹੀਂ। ਅਤੇ ਆਪਣਾ ਜਿਹੜਾ ਦੂਜਾ ਤੁਸੀਂ ਸਵਾਲ ਇਹਦੇ ਰਿਲੇਟਡ ਕੀ ਪੁੱਛ ਰਹੇ ਹੋ ਤੁਸੀਂ? ਕੀ ਜਿਹੜੇ ਵਲੰਟੀਅਰ ਤੁਹਾਡੇ ਉੱਥੇ ਵਲੰਟੀਅਰ ਹੀ ਹੈਗੇ ਨੇ ਕਿ ਤੁਹਾਡੇ ਉਹ ਪੇਡ ਮੁਲਾਜ਼ਮ ਨੇ? ਸਾਡੇ ਕੋਈ ਤਕਰੀਬਨ 3 ਕੁ ਜਿਹੜੇ ਨੇ ਉਹ ਨਾ ਸੋਰੀ 4 ਜਿਹੜੇ ਨੇ ਉਹ ਪੇਡ ਨੇ ਇੰਪਲੋਈ, ਤੇ ਸਾਡੇ ਬਾਕੀ ਵਲੰਟੀਅਰ ਹੈਗੇ ਨੇ ਕੋਈ 10 ਦੇ ਕਰੀਬ ਥਰੂ ਆਊਟ। ਉਹ ਜਿਹੜੇ 4 ਨੇ ਉਹ ਥੋੜੇ ਅਨਇੰਪਲੋਇਡ, ਜਿਵੇਂ ਸਾਡੇ ਕਲਸਟਰ ਦੇ ਵਿੱਚ ਇੱਕ ਬੱਚਾ ਜਿਹੜਾ ਅਨਇੰਪਲੋਇਡ ਸੀ, ਅਸੀਂ ਉਹਨੂੰ ਰੱਖਿਆ ਹੋਇਆ ਸਾਡੇ 8 ਪਿੰਡਾਂ ਦਾ ਕੰਮ ਸਾਂਭਣ ਲਈ, ਟ੍ਰੇਨਿੰਗ ਸਕਿੱਲਸ ਵਗੈਰਾ ਅਰੇਂਜ ਕਰਨ ਲਈ, ਉੱਥੇ ਉਹਨੂੰ ਮਾਨੀਟਰ ਕਰਨ ਲਈ,
ਤੇ ਸੋ ਆਨਸਰ ਇਜ਼ ਕੰਬੀਨੇਸ਼ਨ ਹੀ ਆ ਜੀ, ਵਲੰਟੀਅਰ ਵੀ ਹੈਗੇ ਨੇ, ਪੇਡ ਇੰਪਲੋਈਸ ਵੀ ਹੈਗੇ ਨੇ, ਪੇਡ ਇੰਪਲੋਈ ਵੀ ਹੈਗੇ ਨੇ। ਸਿੰਘ ਸਾਹਿਬ ਕੁਝ ਇਸ ਤਰ੍ਹਾਂ ਵੀ ਹੈਗਾ ਕਿ ਜੇ ਕੋਈ ਬੱਚਾ ਤੁਹਾਡੇ ਹੀ ਇੰਸਟੀਟਿਊਟ 'ਚ ਪੜ੍ਹ ਕੇ ਵੱਡਾ ਹੋ ਜਾਂਦਾ ਹੈ ਔਰ ਉਹਦੇ ਕੋਲ ਇੰਨੀ ਸਕਿੱਲ ਹੁੰਦੀ ਹੈ ਕਿ ਤੁਸੀਂ ਉਹਨੂੰ ਸ਼ਮਤਾ ਰੱਖਦੇ ਹੋ ਕਿ ਉਹਨੂੰ ਹੀ ਉਹਦੀ ਜਗ੍ਹਾ ਦੇ ਉੱਤੇ ਪੋਜੀਸ਼ਨ ਦੇ ਦਿਓ ਅੰਦਰ ਹੀ, ਕੋਈ ਜੋਬ ਦਾ ਵੀ ਤੁਹਾਡਾ ਕੋਈ ਪਲਾਨ ਹੈਗਾ? ਦੇਖੋ ਜੀ, ਜੋਬ ਦਾ ਤਾਂ ਨੈਚੁਰਲੀ ਜਿਵੇਂ ਦੱਸਿਆ ਵੀ ਅਸੀਂ ਚਾਰ ਤੇ ਇੰਪਲੋਈਜ਼ ਹੈਗੇ ਨੇ, ਜਿਹਨਾਂ ਨੂੰ ਉਹਨਾਂ 'ਚੋਂ ਦੋ ਤਾਂ ਪਾਰਟ ਟਾਈਮ ਨੇ, ਇੱਕ ਫੁੱਲ ਟਾਈਮ ਹੈ ਅਤੇ ਤੀਜਾ ਜਿਹੜਾ ਹੈ ਉਹ ਬਿਟਵੀਨ ਹੀ ਹੈ ਕਿਸਮ ਦਾ। ਅਤੇ ਜਿਹੜੀ ਇੰਪਲੋਇਮੈਂਟ ਹੈ ਸਾਡੀ ਤਾਂ ਫੋਕਸ ਹੈਗਾ ਵੀ ਇੰਪਲੋਇਮੈਂਟ ਦੀ ਸਕਿੱਲ ਜਿਹੜੀ ਆ ਉਹ ਕ੍ਰੀਏਟ ਕਰਨੀ ਜੀ। ਫਿਊਚਰ ਦੇ ਵਿੱਚ ਆਈਡੀਆ ਜਿਹੜਾ ਉਹ ਕਈ ਵਾਰੀ ਆਇਆ ਵੀ ਜਿਵੇਂ ਹੁਣ ਸਾਡੇ ਕੰਪਿਊਟਰ ਦਾ ਬੇਸਿਕ ਟ੍ਰੇਨਿੰਗ ਚੱਲ ਰਹੀ ਆ, ਨੈਕਸਟ ਜਿਹੜਾ ਕੋਰਸ ਹੈ ਉਹ ਲੰਬਾ 40 ਦਿਨ ਦਾ ਚੱਲਣਾ ਹੈਗਾ, ਗ੍ਰੈਫਿਕ ਡਿਜ਼ਾਈਨ ਦਾ 40 ਦਿਨ ਦਾ ਕੋਰਸ ਜਿਹੜਾ ਐਡਵਾਂਸ ਹੈ। ਉਹਦੇ 'ਚ ਜ਼ਰੂਰ ਹੈਗੀ ਕਾਨਸੈਪਟ ਵੀ ਬਾਹਰ ਬੈਠੀਆਂ ਕੰਪਨੀਆਂ ਜਿਹੜੀਆਂ ਆਪਣੇ ਖਾਸ ਕਰ ਪੰਜਾਬੀ ਲੋਕਾਂ ਦੀਆਂ ਹੈਗੀਆਂ, ਕਿਸੇ ਨੇ ਵੀ ਆਪਣਾ ਫਲਾਇਰ ਬਣਾਉਣਾ, ਕੈਟਲਾਗ ਬਣਾਉਣਾ, ਫੋਟੋਸ਼ਾਪ ਕਰਾਉਣੀ, ਕੋਈ ਡਿਜੀਟਲ ਡਾਟਾ ਐਂਟਰੀ ਕਰਾਉਣੀ ਹੈ, ਜਿਹੜੇ ਸਾਡੇ ਟ੍ਰੇਨ ਹੋਣਗੇ ਅਸੀਂ ਫਿਰ ਕੁਛ ਖੁਸ਼ ਕਰਾਂਗੇ ਵੀ ਭਾਈ ਉਹਨਾਂ ਨੂੰ ਕੰਮ ਭੇਜਿਆ ਕਰੋ, ਉਹਨਾਂ ਨੂੰ ਕੰਮ ਦਿੱਤਾ ਜਾਏ। ਠੀਕ ਹੈ ਜੀ, ਠੀਕ ਹੈ। ਅਤੇ ਤੁਹਾਡੇ ਨਾਲ ਪੰਜਾਬ ਤੋਂ ਵੀ ਤੁਹਾਡੇ ਨਾਲ ਜੁੜੇ ਨੇ ਜਿਹੜੇ ਕਿ ਜਿਨ੍ਹਾਂ ਦੀ ਹਾਲਤ ਬਹੁਤ ਅੱਛੀ ਹੈਗੀ ਹੈ, ਅਤੇ ਉਹ ਵੀ ਜੁੜੇ ਨੇ ਤੁਹਾਡੇ ਨਾਲ ਕਿ ਵੀ ਉਹ ਵੀ ਉੱਥੇ ਉਹਨਾਂ ਦੀ ਹੈਲਪ ਕਰਦੇ ਨੇ ਕਿ ਸਿਰਫ NRE ਹੀ ਇਸ ਟਾਈਮ ਪਿੰਡ ਅਡੋਪਟ ਕਰ ਰਹੇ ਨੇ? ਦੇਖੋ ਜੀ, ਇਹੋ ਮੈਂ ਅਸੀਂ ਤਾਂ ਇਹਨੂੰ ਕਹੀਦਾ ਵੀ ਇਹ ਪਾਰਟਨਰਸ਼ਿਪ ਹੈ NRI ਦੀ ਅਤੇ ਪੰਜਾਬ 'ਚ ਰਹਿੰਦੇ ਹੋਏ ਜਿਹੜੇ ਪੰਜਾਬ ਦੇ ਨਾਲ ਦਰਦ ਰੱਖਦੇ ਪੰਜਾਬ ਵਾਸੀਆਂ ਅਤੇ ਉਹਦੇ 'ਚ ਮੋਸਟਲੀ ਤਾਂ NRI ਨੇ, ਪਰ ਉੱਥੇ ਦੋ ਜ਼ਰੂਰ ਹੈਗੇ ਨੇ ਰਹਿੰਦੇ, ਇੱਕ ਤਾਂ ਮੋਹਾਲੀ ਰਹਿ ਰਹੇ ਉਹਨਾਂ ਦਾ ਪਿੰਡ ਆਪਣਾ ਪੱਟੀ ਵੱਲ ਹੈ, ਅਤੇ ਇੱਕ ਲੁਧਿਆਣੇ ਰਹਿ ਰਹੇ ਨੇ ਉਹਨਾਂ ਦਾ ਪਿੰਡ ਲੁਧਿਆਣੇ ਡਿਸਟ੍ਰਿਕਟ ਓਰੀਜਨਲ, ਅਤੇ ਉਹਨਾਂ ਦੋ ਪਿੰਡਾਂ ਦਾ ਜਿਹੜਾ ਆ ਉਹਨਾਂ ਨਾਲ ਉਹਨਾਂ ਦੀ ਕਮਿਟਮੈਂਟ ਹੋ ਗਈ ਸੀ ਆ ਕੋਵਿਡ ਕਰਕੇ, ਉਹ ਸ਼ੁਰੂ ਕਰਨਾ ਸੀ, ਮੈਂ ਜਾਣਾ ਸੀ ਪਿਛਲੇ ਮਾਰਚ ਅਪ੍ਰੈਲ 'ਚ, ਹੁਣ ਮੈਂ ਉੱਦਾਂ ਸੋਚ ਰਿਹਾ ਮੈਂ ਵੈਕਸੀਨੇਸ਼ਨ ਮੇਰੀ ਹੋ ਗਈ ਹੈ। ਅਤੇ ਯੈਸ, ਆਨਸਰ ਇਹ ਆ ਵੀ ਦੋ ਫੈਮਲੀਆਂ ਉੱਥੇ ਦੀਆਂ ਵੀ ਜਿਹੜੀਆਂ ਉੱਥੇ ਰਹਿਣ ਵਾਲੀਆਂ ਆਪਣੇ ਜੱਦੀ ਪਿੰਡਾਂ ਨੂੰ ਅਡਾਪਟ ਕਰ ਰਹੀਆਂ। ਜੀ, ਅਤੇ ਤੁਹਾਡੇ ਹੁਣ ਤੁਹਾਡੇ ਜਿਹੜੇ ਮੇਨ ਮੁੱਦੇ ਹੈਗੇ ਨੇ ਕਿ ਬੱਚਿਆਂ ਨੂੰ ਐਜੂਕੇਸ਼ਨ ਦੇਣਾ, ਰੁਜ਼ਗਾਰ ਦੇਣਾ, ਜਿਹੜੇ ਜਿਹੜੀਆਂ ਮਾਵਾਂ ਜਾਂ ਲੇਡੀਜ਼ ਕੰਮ ਕਰਨੀ ਹੈ ਸਿਲਾਈ ਦੀ, ਉਹਨਾਂ ਨੂੰ ਐਜੂਕੇਸ਼ਨ ਦੇਣਾ, ਅਤੇ ਤੁਹਾਡੇ ਜਿਹੜੇ ਆਪਣਾ ਜਿਨ੍ਹਾਂ ਦੀ ਜ਼ਮੀਨ ਸਿਰਫ 2 ਏਕੜ ਹੈਗੀ ਹੈ ਉਹਨਾਂ ਨੂੰ ਹੈਲਪ ਮੁਹੱਈਆ ਕਰਨਾ। ਉਹਦਾ ਰੀਜ਼ਨ 2 ਏਕੜ ਦਾ ਮਤਲਬ ਸਮਝ ਨਹੀਂ ਆਇਆ ਕਿ ਵੀ ਇੰਨਾ ਗਰੋ ਨਹੀਂ ਹੁੰਦਾ 2 ਏਕੜ ਦੇ ਵਿੱਚ ਕਿ ਉਹ ਸਿਰਫ ਆਪਣਾ ਹੀ ਕਰ ਸਕਦੇ ਨੇ। ਨਹੀਂ ਦੇਖੋ, ਉਹਦੇ 'ਚ ਕੋਈ ਹਾਰਡ ਐਂਡ ਫਾਸਟ ਰੂਲ ਤਾਂ ਨਹੀਂ, ਅਸੀਂ ਇਨੀਸ਼ਲੀ ਥੋੜ੍ਹਾ ਜਿਹਾ ਰੱਖਿਆ ਸੀ ਵੀ ਚਲੋ 2 ਏਕੜ ਵਾਲੇ ਦੀ ਕੋਈ ਜਾਇਦਾਦ ਤਾਂ ਹੈ ਹੀ ਆ ਨਾ, ਮਜੋਰਟੀ ਫੈਮਲੀਆਂ ਦੀ ਤਾਂ ਜਾਇਦਾਦ ਵੀ ਕੋਈ ਨਹੀਂ ਹੈ, ਸਿਰਫ ਡੇਲੀ ਲੇਬਰ ਹੈ। ਹੁਣ ਜਿਹੜਾ ਮੈਂ ਐਕਸਪਲੇਨ ਕਰ ਰਿਹਾ ਸੀ ਵੀ ਡਾਕਟਰ ਅਮਰਿੰਦਰ ਸਿੰਘ ਜਿਹੜੇ ਕੈਲੀਫੋਰਨੀਆ, ਉਹਨਾਂ ਦਾ ਪਿੰਡ ਚੱਠੇ ਸੇਖਮਾ ਸੰਗਰੂਰ ਕੋਲ ਹੈ, ਉਹ ਪਾਇਲਟ ਪ੍ਰੋਗਰਾਮ ਅਸੀਂ 1-4 ਮਹੀਨੇ ਤੋਂ ਸ਼ੁਰੂ ਕੀਤਾ, ਜਿਹੜਾ ਇਹ ਆ ਵੀ 5 ਏਕੜ ਤੋਂ ਘੱਟ ਜਿਹੜਾ ਜ਼ਿਮੀਦਾਰ ਹੈ ਜਿਹਦੇ ਕੋਲ ਟਰੈਕਟਰ ਨਹੀਂ ਹੈ, ਉਹ ਡਾਕਟਰ ਸਾਹਿਬ ਨੇ ਆਪਣੇ ਕੋਲੋਂ ਇਨਵੈਸਟਮੈਂਟ ਕਰਕੇ ਇੱਕ ਗੁੱਡ ਹਾਰਸ ਪਾਵਰ ਦਾ ਟਰੈਕਟਰ ਟਰਾਲੀ ਅਤੇ ਉਹ ਲੈ ਲਏ ਆ, ਹਲ ਵਾਹੁਣ ਵਾਲੇ ਸੰਦ ਜਿਹੜੇ ਹੁੰਦੇ ਨੇ ਸੁਪਰ ਸੀਡਰ ਵਗੈਰਾ, ਇੱਕ ਕੰਬਾਈਨ ਲੈ ਲਈ ਉਹਨਾਂ ਨੇ ਜਿਹੜੀ ਕਣਕ ਦੇ ਝੋਨੇ ਨੀ ਵੱਢਣ ਵਾਲੀ ਜਿਹੜੀ ਆ ਯੂਜ਼ ਦਾ, ਉਹਦੇ ਸਾਡਾ ਇਹ ਆ ਵੀ 5 ਏਕੜ ਤੋਂ ਘੱਟ ਜ਼ਮੀਨਦਾਰ ਔਰ ਉਹਦੇ ਕੋਲ ਟਰੈਕਟਰ ਨਾ ਹੋਵੇ ਉਹਨਾਂ 'ਤੇ ਫੋਕਸ ਆਊਗਾ, ਜਿਹੜਾ 1.5 ਏਕੜ ਤੋਂ ਘੱਟ ਹੈ ਜ਼ਿਮੀਦਾਰ ਉਹਦੀ ਅਸੀਂ ਸਿਰਫ ਟੋਕਨ ਦੇ ਤੌਰ 'ਤੇ 100 ਰੁਪਈਆ ਪਰ ਏਕੜ ਜਿਹੜੀ ਚਾਰਜ ਹੋਊਗੀ, ਜਿਹੜਾ 1.5 ਤੋਂ 3 ਹੈ ਉਹਦੀ 50% ਮਾਰਕੀਟ ਰੇਟ 'ਤੇ ਚਾਰਜ ਹੋਊਗਾ, ਜਿਹੜਾ 3 ਤੋਂ 5 ਹੈ ਉਹਦਾ 70% ਮਾਰਕੀਟ ਰੇਟ 'ਤੇ। ਉਹਦੇ ਵਿੱਚ ਅਸੀਂ ਉਹਨਾਂ ਨੂੰ ਇਹ ਕਿਹਾ ਵੀ ਇਹ ਤੁਹਾਡੀ ਹੈਲਪ ਹੋਊਗੀ ਹਰੇਕ ਫਸਲ ਦੇ ਵਿੱਚ, ਪਰ ਤੁਸੀਂ ਮੁੜ ਕੇ ਜਦੋਂ ਫਸਲ ਹੋ ਜਾਊਗੀ, ਬੰਦਾ ਸਿੰਘ ਬਹਾਦਰ ਐਗਰੀਕਲਚਰ ਸੈਂਟਰ ਉਹਦਾ ਨਾਂ ਰੱਖਿਆ ਅਸੀਂ ਫਰੈਂਡਸ ਆਫ ਪੰਜਾਬ ਫਾਊਂਡੇਸ਼ਨ ਵੱਲੋਂ, ਵੀ ਤੁਸੀਂ ਉਹ ਆਪਣਾ ਦਾਨ ਜ਼ਰੂਰ ਦੇਣਾ ਸੈਂਟਰ ਨੂੰ ਤਾਂ ਕਿ ਉਹ ਦਾਨ ਜਿਹੜਾ ਤੁਹਾਡਾ ਆ ਉਹ ਗਰੀਬ ਲੋਕਾਂ 'ਚ ਵੰਡਿਆ ਜਾਵੇ। ਇਹ ਸਾਡਾ ਪਾਇਲਟ ਪ੍ਰੋਗਰਾਮ ਹੈ, ਇਹਨੂੰ ਹੋ ਸਕਦਾ ਸਾਲ ਲੱਗ ਜਾਏ ਪੂਰਾ ਫਾਈਨ ਟੀਮ ਕਰਨ ਨੂੰ ਗਲਤੀਆਂ ਕਰਕੇ। ਹੁਣ ਦੇਖੋ ਉਹ ਡਾਕਟਰ ਸਾਹਿਬ ਨੇ ਤਾਂ ਪੈਸੇ ਲਾ ਤੇ, ਉਦੋਂ ਬਾਅਦ ਲਰਨ ਕੀਤਾ ਬਈ ਫਾਰਮਰ ਪ੍ਰੋਡਿਊਸ ਆਰਗਨਾਈਜੇਸ਼ਨ ਦੀ ਆਰਗਨਾਈਜੇਸ਼ਨ ਥੱਲੇ ਗੌਰਮੈਂਟ ਵੱਲੋਂ ਸਬਸਿਡੀ ਬੜੀ ਮਿਲਦੀ ਹੈ ਇਹਨਾਂ ਚੀਜ਼ਾਂ ਦੀ। ਹੁਣ ਮੈਂ ਅਗਲੇ ਵਿਧਨੇ ਮੰਥ ਜਾਣਾ ਇਹਨੂੰ ਸਾਰੀ ਚੀਜ਼ ਨੂੰ ਕੋਖਾਂਗੇ ਵੀ ਉਹ ਜਿਹੜੀ ਸਬਸਿਡੀ ਮਿਲਦੀ ਉਹ ਕੋਆਪਰੇਟਿਵ ਬਣਾ ਕੇ ਸਿਰਫ ਮਿਲਦੀ ਆ ਕਿ ਜਾਂ ਉਹਦੇ 'ਚ NRI ਵੀ ਇਨਵੋਲਵ ਹੋ ਸਕਦੇ ਆ ਤਾਂ ਕਿ ਸਬਸਿਡੀ ਮਿਲੇ। ਜੋ ਮਿਲ ਜਾਏਗੀ ਤਾਂ ਇਹ ਜਿਹੜਾ ਡਾਕਟਰ ਸਾਹਿਬ ਦਾ ਪ੍ਰੋਜੈਕਟ ਹੈ ਇਹ ਬੜਾ ਫਾਈਨੈਂਸ਼ਲੀ ਜਿਹੜਾ ਸਾਊਂਡ ਹੋ ਜਾਏਗਾ ਬਹੁਤ NRIs ਨੂੰ, ਵੀ ਮਾਰਜਨਲ ਫਾਰਮਰ ਨੂੰ ਅਪਲਿਫਟ ਕਰਨਾ ਜੀ। ਅਤੇ ਸਿੰਘ ਸਾਹਿਬ, ਜਿਹੜੀਆਂ ਲੇਡੀਜ਼ ਬਿਲਕੁਲ ਹੀ ਅਨਪੜ੍ਹ ਨੇ ਜਾਂ ਜਿਹੜਾ ਕੁਛ ਨਹੀਂ ਕਰ ਸਕਦੇ, ਕੀ ਤੁਸੀਂ ਉਹਨਾਂ ਨੂੰ ਕੁਛ ਐਸਾ ਵੀ ਕਰਦੇ ਹੋ ਕਿ ਜਿਵੇਂ ਕਿਸੇ ਨੂੰ
ਮੱਝ ਦੇ ਤੀ ਵੀ ਤੂੰ ਇਹਦਾ ਦੁੱਧ ਕੱਢ ਕੇ ਵੇਚੀ ਜਾ ਜਾਂ ਕੁਛ ਇਸ ਤਰ੍ਹਾਂ ਦਾ ਵੀ ਕੁਛ ਪ੍ਰੋਡਕਟ ਤੁਹਾਡੇ ਅੱਗੇ ਹੈਗਾ ਜਾਂ ਤੁਸੀਂ ਚਲਾਉਣਾ ਚਾਹੁੰਦੇ ਹੋ? ਦੇਖੋ ਅਗੇਨ ਜਿਹੜੇ NRI ਦੀ ਆਪਣੀ ਹਿੰਮਤ 'ਤੇ ਡਿਪੈਂਡ ਕਰਦਾ, ਰਿਸਟ੍ਰਿਕਸ਼ਨ ਅਸੀਂ ਕੋਈ ਨਹੀਂ। ਜੋ ਕੋਈ NRI ਕਹੇ ਵੀ ਮੈਂ ਆਪਣੇ ਪਿੰਡ ਜਿਹੜੇ ਡੇਅਰੀ ਟ੍ਰੇਨਿੰਗ ਲੈ ਲਈ ਉਹਨੂੰ ਹੁਣ ਮੈਂ ਗਾਈਆਂ ਵੀ ਲੈ ਕੇ ਦੇਣੀਆਂ, ਉਹ ਆਪਾਂ ਉਹਨਾਂ ਦੇ ਰੀਸੋਰਸਿਸ ਹੈ। ਅਸੀਂ ਸਾਡੇ ਪਾਸ ਨੌਲੇਜ ਹੈਗਾ, ਸਾਡੇ ਪਾਸ ਰੀਸੋਰਸਿਸ ਹੈਗੇ, ਅਸੀਂ ਉਹਨਾਂ ਨੂੰ ਪ੍ਰੋਪਰਲੀ ਗਾਈਡ ਕਰਕੇ ਕਰ ਸਕਦੇ। ਤੋ ਜਿਵੇਂ ਹੁਣ ਡੇਅਰੀ ਜਿਹੜੀ ਟ੍ਰੇਨਿੰਗ ਸਾਡੇ 10 ਦਿਨ ਦੀ ਪਿੰਡ ਦੇ ਵਿੱਚ ਹੋਈ ਆ, ਬੈਂਕਾਂ ਵੱਲੋਂ ਅਤੇ ਗੌਰਮੈਂਟ ਵੱਲੋਂ ਸਬਸਿਡੀ ਉਹਨਾਂ ਨੂੰ ਅਵੇਲੇਬਲ ਹੈ, ਕਿਉਂਕਿ ਦੇ ਆਰ ਸਰਟੀਫਾਈਡ। ਤੇ ਉਹਦੇ ਵਿੱਚ ਜੇ ਉਹਨਾਂ ਦੀ ਵੀ ਜਿਹੜੀ ਕੋਲੋਂ ਪੈਸੇ ਦੇ ਕੇ ਲੈਣੀ ਆ, ਜੇ ਕੋਈ NRI ਕਹੇ ਵੀ ਚੱਲ ਮੈਂ ਵੀ ਤੇਰੀ ਮਦਦ ਕਰਦਾ, ਦੈਟਸ ਅਪ ਟੂ ਦੀ NRI। ਪਰ ਸਾਡੇ ਪਾਸ ਨੌਲੇਜ ਹੈਗਾ, ਰਿਸੋਰਸਿਸ ਹੈਗੇ, ਸਾਡੇ ਪਾਸ ਗਾਈਡਲਾਈਨ ਹੈਗੇ, ਸਾਡੇ ਪਾਸ ਵਲੰਟੀਅਰ ਹੈਗੇ ਨੇ। ਇੱਕ ਮੈਂ ਹੋਰ ਥੋੜ੍ਹੀ ਜਿਹੀ ਦੱਸਾਂਗਾ ਟਾਈਮ ਤੇ, ਪਤਾ ਨਹੀਂ ਆਪਣੇ ਸ਼ੋਅ ਤੇ ਕਿੰਨਾ ਨੇ। ਹੋਰ ਜਿਹੜੀ ਚੀਜ਼ ਕੀਤੀ ਹੈ ਵੀ ਨੈਚੁਰਲੀ ਹਿਊਮਨ ਡਿਵੈਲਪਮੈਂਟ ਤੇ ਕਮਿਊਨਿਟੀ ਡਿਵੈਲਪਮੈਂਟ 'ਚ ਅਸੀਂ ਗਿਣਦੇ ਜਿਹੜੀਆਂ ਟ੍ਰੇਨਿੰਗ ਆ ਰਹੀਆਂ, ਟ੍ਰੇਨਿੰਗ ਦੇ ਰਹੇ ਹਾਂ ਸਕਿੱਲ ਦੀਆਂ, ਅਤੇ ਅਸੀਂ ਘਰ ਦੇ ਵਿੱਚ ਲਾਇਬ੍ਰੇਰੀ ਵੀ ਬਣਾਈ ਵਾ, ਰੋਜ਼ ਅਖਬਾਰਾਂ ਵੀ ਆਉਂਦੀਆਂ ਨੇ, ਹਾਈ ਨੈੱਟ ਉੱਥੇ ਵਾਈਫਾਈ ਵੀ ਅਵੇਲੇਬਲ ਹੈ, ਉਹਦੇ ਲਈ ਹਰ ਇੱਕ ਅਵੇਲੇਬਲ, ਚਾਹੇ ਉਹ ਅਮੀਰ ਬੰਦਾ ਚਾਹੇ ਗਰੀਬ ਬੰਦਾ, ਜਿਹੜਾ ਮਰਜ਼ੀ ਉਹ ਫੈਸਿਲਿਟੀਜ਼ ਨੂੰ ਅਵੇਲ ਕਰੇ ਫ੍ਰੀ ਆਫ ਚਾਰਜ। ਅਸੀਂ ਉੱਥੇ ਇੱਕ ਮੰਜੂ ਜੀ ਹੋਰ ਇੱਕ ਚੀਜ਼ ਕੀਤੀ, ਡਿਜੀਟਲ ਇੰਡੀਆ ਇੱਕ ਇੰਡੀਆ ਗੌਰਮੈਂਟ ਦਾ ਪ੍ਰੋਗਰਾਮ ਕੋਈ 6-7 ਸਾਲ ਪਹਿਲਾਂ ਤੋਂ ਸ਼ੁਰੂ ਸੀ, ਕਈਆਂ ਨੇ ਉਹਦਾ ਨਾਂ ਸੁਣਿਆ ਹੋਣਾ। ਉਹਦੇ ਥੱਲੇ ਉਹਦਾ ਪਰਪਸ ਸੀ ਸੈਂਟਰਲ ਗੌਰਮੈਂਟ ਦਾ ਵੀ ਜਿੰਨੀਆਂ ਸੈਂਟਰਲ ਗੌਰਮੈਂਟ ਦੀਆਂ ਰੂਰਲ ਏਰੀਏ ਲਈ ਸਕੀਮਸ ਹੈਗੀਆਂ ਉਹ ਈ ਪੋਰਟਲ ਦੇ ਉੱਤੇ ਅਵੇਲੇਬਲ ਹੋਣ, ਆਨਲਾਈਨ ਅਵੇਲੇਬਲ ਹੋਣ। ਅਸੀਂ ਆਪਣੇ ਬੰਦੇ ਨੂੰ ਜਿਹੜਾ ਅਸੀਂ ਆਪਣੇ ਕਲਸਟਰ 'ਚ ਸਾਡਾ ਹੈਲਪ ਕਰ ਰਿਹਾ ਉਹਨੂੰ ਅਸੀਂ ਉਹਦੀ ਰਜਿਸਟ੍ਰੇਸ਼ਨ ਸੈਂਟਰਲ ਗੌਰਮੈਂਟ ਨਾਲ ਕਰਾ ਕੇ ਪਿੰਡ ਉਹਦਾ ਡਿਜੀਟਲ ਇੰਡੀਆ ਥੱਲੇ ਆਪਣਾ ਸੈਂਟਰ ਖੋਲ੍ਹਤਾ। ਆਈਡੀਆ ਉਹ ਹੈ ਵੀ ਜਿੰਨੀਆਂ ਸਿਟੀ 'ਚ ਵਿੱਚ ਸਰਵਿਸਿਜ਼ ਮਿਲਦੀਆਂ ਪਿੰਡ ਵਾਲਿਆਂ ਨੂੰ ਸ਼ਹਿਰ ਜਾਣਾ ਪੈਂਦਾ ਉਹ ਪਿੰਡ 'ਚ ਮਿਲਣਗੀਆਂ, ਸੋ ਸਰਵਿਸਿਜ਼ ਸਿਟੀ ਦੀਆਂ ਪਿੰਡ 'ਚ ਪ੍ਰੋਵਾਈਡ ਕਰੋ ਅਤੇ ਕਲਚਰ ਜਿਹੜੀ ਰੂਰਲ ਏਰੀਆ ਦੀ ਉਹ ਮੇਨਟੇਨ ਰੱਖੋ, ਤਾਂ ਕਿ ਵੀ ਕਲਚਰ ਰਹੇ ਅਤੇ ਉਹ ਪਿਆਰ ਰਹੇ। ਉਹ ਸਰਵਿਸਿਜ਼ ਦੇ ਥੱਲੇ ਉਹ ਜਿਹੜਾ ਸੈਂਟਰ ਹੈ ਉੱਥੇ ਆਧਾਰ ਕਾਰਡ ਬਣਦਾ, ਪੈਨ ਕਾਰਡ ਬਣਦਾ, ਉੱਥੇ ਪਾਸਪੋਰਟ ਦੀ ਐਪਲੀਕੇਸ਼ਨ ਹੁੰਦੀ ਆ, ਉੱਥੇ ਹੈਲਥ ਕਾਰਡ ਬਣਦਾ, ਉਹਦੇ ਥੱਲੇ ਤੁਸੀਂ ਆਪਣਾ ਰੇਲਵੇ ਦਾ ਟਿਕਟ ਲੈ ਲਓ ਉਹ ਲੈਂਦਾ, ਉਹਦੇ 'ਚ ਬਿੱਲ ਪੇ ਕਰ ਦਿਓ, ਬਿਜਲੀ ਦਾ ਹੋਰ ਕਰ ਲਓ, ਉਹ ਸਰਵਿਸ ਲੈਣ ਵਾਲੇ ਦਾ ਕੋਈ ਐਡੀਸ਼ਨਲ ਚਾਰਜ ਨਹੀਂ। ਜੇ ਉਹਨੇ ਸ਼ਹਿਰ ਜਾ ਕੇ ਬਿੱਲ ਕੇ ਪੇ ਕਰਨਾ ਜਾਂ ਪਾਸਪੋਰਟ ਸ਼ਹਿਰ ਅਪਲਾਈ ਕਰਨਾ, ਫੀਸ ਉਹਨੀ ਲੱਗਣੀ ਆ। ਪਰ ਜਿਹੜਾ ਪ੍ਰਿੰਟਰ, ਕਲਰ ਪ੍ਰਿੰਟਰ, ਕਲਰ ਬਲੈਕ ਐਂਡ ਵਾਈਟ, ਸਕੈਨਰ, ਫਿੰਗਰ ਪ੍ਰਿੰਟਰ, ਸਾਰਾ ਕੁਛ ਇਕੁਪਡ ਹੈ। ਸਰਵੇਲੈਂਸ ਕੈਮਰੇ ਵੀ ਅਸੀਂ ਲਾਏ ਹੋਏ ਨੇ, ਸਮਾਰਟ TV ਜਿਹੜਾ ਉੱਥੇ ਅਵੇਲੇਬਲ ਹੈ, ਤਾਂ ਕਿ ਬਾਹਰੋਂ ਵੀ ਕਿਸੇ ਸੱਜਣ ਜੋ ਕੋਈ ਐਕਸਪਰਟ ਹੈ ਕਦੇ ਸਾਨੂੰ ਸਗੋਂ ਆਫਰ ਕਰਿਓ ਜੀ ਮੈਂ ਇਸ ਟਾਪਿਕ 'ਤੇ ਬੋਲਣਾ, ਅਤੇ ਅਸੀਂ ਉੱਥੇ ਆਪਣਾ ਜੂਮ 'ਤੇ ਜਾ ਕੇ ਅਤੇ ਉਹਨਾਂ ਕੋਲੋਂ ਲੈਕਚਰ ਵੀ ਦਿਵਾਵਾਂਗੇ। ਸੋ ਸਾਡਾ ਮੇਨਲੀ ਕੰਪਲੀਟ ਸਾਈਕਲ ਹੈ। ਆਈ ਕਾਲ ਇਟ ਵੀ ਮੇਰਾ ਪਿੰਡ 360। ਮੇਰਾ ਪਿੰਡ 360 ਦਾ ਮਤਲਬ ਵੀ ਆਲ ਅਰਾਊਂਡ ਉਹ ਪਿੰਡ ਨੂੰ ਦੇਖਣਾ, ਸਿਰਫ ਇੰਨਾ ਹੀ ਨਹੀਂ ਵੀ ਗਰੀਬ ਲੋਕਾਂ ਨੇ ਮੰਥਲੀ ਹੈਲਪ ਕਰਨੀ, ਪਰ ਆਲ ਅਰਾਊਂਡ ਐਜੂਕੇਸ਼ਨ ਵੀ ਹੋ ਗਈ, ਆਪਣੀ ਕਮਿਊਨਿਟੀ ਵੀ ਹੋ ਗਈ, ਆਪਣਾ ਪਿਆਰ ਵੀ ਹੋ ਗਿਆ। ਬਹੁਤ ਖੂਬ, ਸਮੇਂ ਦੇ ਅਸੀਂ ਪਾਬੰਦ ਹੈਗੇ ਹਾਂ, ਜਿਸ ਤਰ੍ਹਾਂ ਕਿ ਤੁਹਾਡੇ ਨਾਲ ਗੱਲ ਕਰਦੇ ਹੋਏ ਟਾਈਮ ਦਾ ਪਤਾ ਹੀ ਨਹੀਂ ਚੱਲਿਆ। ਕਹਿੰਦੇ ਮਿੱਟੀ ਨੇ ਤੇ ਮਿੱਟੀ ਹੋਣਾ 4 ਦਿਨਾਂ ਦਾ ਮੇਲਾ ਹੈ, ਮਿੱਟੀ ਨੇ ਤੇ ਮਿੱਟੀ ਹੋਣਾ 4 ਦਿਨਾਂ ਦਾ ਮੇਲਾ ਹੈ, ਲੋਕਾਂ ਕਹਿਣਾ ਛੇਤੀ ਚੱਕੋ, ਲੋਕਾਂ ਕਹਿਣਾ ਛੇਤੀ ਚੱਕੋ, ਹੁੰਦਾ ਪਿਆ ਕਵੇਲਾ ਹੈ। ਆਪਾਂ ਸਾਰਿਆਂ ਨੇ ਉਹਦੇ ਪਾਸੇ ਚਲੇ ਜਾਣਾ ਹੈ, ਪਰ ਉਸ ਤੋਂ ਪਹਿਲਾਂ ਜਿਸ ਤਰ੍ਹਾਂ ਕਿ ਸਿੰਘ ਸਾਹਿਬ ਇੱਕ ਕੰਮ ਕਰਦੇ ਪਏ ਨੇ ਔਰ ਕਿੰਨੇ ਹੀ ਲੋਕਾਂ ਦੀਆਂ ਦੁਆਵਾਂ ਲੈਂਦੇ ਪਏ ਨੇ, ਇਹਨਾਂ ਨਾਲ ਤੁਸੀਂ ਵੀ ਜੁੜੋ, ਆਪਣੇ ਪਿੰਡ ਨੂੰ ਅਡੋਪਟ ਕਰੋ। ਇਹਨਾਂ ਦਾ ਨੰਬਰ ਅਤੇ ਇਹਨਾਂ ਦਾ ਫਾਊਂਡੇਸ਼ਨ ਜਿਹੜੀ ਹੈਗੀ ਹੈ ਤੁਸੀਂ ਗੂਗਲ ਕਰ ਸਕਦੇ ਹੋ, ਇਹਨਾਂ ਨਾਲ ਜੁੜ ਸਕਦੇ ਹੋ। ਇਹ ਪੰਜਾਬੀਆਂ ਲਈ, ਪੰਜਾਬ ਲਈ ਇੱਕ ਬਹੁਤ ਹੀ ਵੱਡੀ ਸੇਵਾ ਹੈਗੀ ਹੈ। ਔਰ ਕਹਿੰਦੇ ਨੇ ਕਿ ਜਿਹੜੇ ਸੇਵਾ ਵਾਲੇ ਹੱਥ ਨੇ ਉਹ ਬੜੇ ਪਵਿੱਤਰ ਹੁੰਦੇ ਨੇ, ਦੁਆ ਦੇ ਨਾਲੋਂ ਵੀ ਪਵਿੱਤਰ ਹੁੰਦੇ ਹੋ। ਇਸ ਦੇ ਨਾਲ ਹੀ ਤੁਹਾਡੀ ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਦੇ ਨਾਲ ਅਤੇ ਤੁਹਾਡੀ ਵੀ ਚੜ੍ਹਦੀ ਕਲਾ ਦੀ ਅਰਦਾਸ ਦੇ ਨਾਲ ਸਿੰਘ ਸਾਹਿਬ ਤੁਹਾਡੇ ਤੋਂ ਇਜਾਜ਼ਤ ਮੰਗਦੇ ਹਾਂ। ਫਿਰ ਮਿਲਾਂਗੇ ਟਾਕ ਟਾਈਮ ਦੇ ਵਿੱਚ, ਗੱਲਾਂ ਕਰਾਂਗੇ ਆਪਣੇ ਸਾਹਮਣੇ।